जस पंजाबी देखते हुए सारे दर्शकों ने मेरे वालों प्यार भरी सत श्री अकाल तुहाडा स्वागत प्रोग्राम अज दा मुद्दा दे विच मैं तुहाडी होस्ट आशमिता सारिआं नूं अज दे इस बहुत खास प्रोग्राम दे विच मैं वेलकम करदी आं ऑफ कोर्स इस मंच ते तुहाडे नाल वख वख खबरां दी न्यूज़ अपडेट्स दी गल हुंदी है बट अल्टीमेटली साडा गोल इह हुंदा है कि जो साडी NRI कम्यूनिटी है जो पंजाबी सिख डायस्पोरा अब्रॉड दे मुल्कां विच खास करके नॉर्थ अमेरिका US दे विच वसदा है उन्होंने एक दूजिया के नाल जोड़ के आप रखिए कम्यूनिटी दे विच की कुछ हो रहा है की चीज़ा कम्यूनिटी नू होर अगे वधा सकती है एम्पावर कर सकती हैं उहदे बारे आप हमेशा गल करते हैं इस मंच से ते जो इंडिविजुअल्स कम्यूनिटी नू अगे लैके जा रहे हैं साडा एक कौम होने के नाते ना रोशन कर रहा है या सानू वो टूल्स दे रहे हैं जिदे नाल साडी एक इंडिविजुअल या परिवारिक तौर पर होर सफलता हो सकती है उन्होंने हाईलाइट करके सानू बहुत एक्चुअली वधिया लगता है कि उन्होंने हाईलाइट करना चाहिए सो अज मैं तुहाडे नाल एक इहोजा ही इंडिविजुअल नू मिलाना चाहती हाँ बट मैं तुहानू थोड़ा दसना चाहती हाँ दिलों मैनू दुख भी हो रहा बट खुशी भी महसूस हो रही है साडे नाल साडे एक तुसी कह लो इस कम्यूनिटी दे पिलर प्रोफेसर निरंजन सिंह टेसी जी उन्हां दी एक लैगेसी इंडियनएपोलिस दे विच बहुत वड्डी लैगेसी सिखी ते पंजाबीयत लई छड के गए बट खास करके इंडियनएपोलिस दी कम्यूनिटी लई उन्हां दी एक लैगेसी सीगी उत्थे दा इंडियनएपोलिस दा सीनियर सिटीजन सेंटर सीनियर सिटीजन सोसाइटी ते सेंटर जो उन्होंने एक फाउंडिंग मैंबर होने के नाते डिवेलप किया सी उत्थे सानू पता है कि खास करके एक इंडियन होने के नाते साडे लई अपने बुजुर्गों का ख्याल रखना किन्ना मायने रखता है एक परिवारिक तौर पर आप अपने बुजुर्गों कदी नहीं छड़दे ते प्रोफेसर टेसी का इस चीज़ पर बहुत वड्डा फोकस सीगा कि बुजुर्गों लई कोई इहो जी जगह होनी चाहिए है ताकि वह एक्टिव रन रहन अंगेज रहन ते कम्यूनिटी दे वो हिस्सा बन के रहन सो इस सीनियर सेंटर दे विच जिन्हों मैं अज लैके आ रही हाँ वह ना कि सिर्फ प्रोफेसर टेसी दे बहुत करीब दिलों बट उन्हां दा बहुत वड्डा रोल सीगा ते हले भी उन्हां दा रोल एक एक्टिव तुसी कह लो पोजिशन दे तौर ते इस इंडियनएपोलिस दे सिख सेंटर दे विच भी हैगा ते होर प्रोजेक्ट्स भी वो डिस्कस करनगे प्लस एक बिजनेसमैन होने दे नाते मैनूं बहुत खुशी हो रही है जो जानकारी वो तुहाडे नाल अज शेयर करन जा रहे हैं लाइव तुहाडे नाल प्रोग्राम पेश कर रहे हैं जरूर तुसी कॉल करके अपने क्वेश्चंस कॉमेंट्स रख सकते हो बट विदाउट एनी फर्दर डू प्लीज़ जॉइन मी इन वेलकमिंग आवर गेस्ट टुनाइट साडे नाल जुड़े हैं इंडियनएपोलिस तो मिस्टर बेन सिंह बशल जी सब तो पहले बेन जी तुहाडा प्रोग्राम दे विच स्वागत सत श्री अकाल So good to have you. Indianapolis de vich tuhada inne ਸਾਲਾਂ ਤੋਂ ਤੁਹਾਡਾ ਕਮਿਊਨਿਟੀ ਦੇ ਵਿੱਚ ਐਕਟਿਵ ਇਨਵੋਲਵਮੈਂਟ ਰਹੀ ਹੈ ਹਮੇਸ਼ਾ ਤੁਸੀਂ ਭਾਵੇਂ ਤੁਸੀਂ ਅੱਗੇ ਆ ਕੇ ਨਹੀਂ ਇਨਵੋਲਵ ਹੋਏ ਤੁਹਾਡਾ ਹੱਥ ਰਿਹਾ ਹੈ ਉਹਨ ਕੀ ਅਕੋਂਪਲਿਸ਼ਮੈਂਟਸ ਦੇ ਵਿੱਚ ਜੋ ਇੰਡੀਅਨਐਪੋਲਿਸ ਦੇ ਵਿੱਚ ਸਾਡੀ ਕਮਿਊਨਿਟੀ ਨੂੰ ਅੱਗੇ ਲੈ ਕੇ ਆਈ ਹਾਂ ਬਸ਼ਲ ਜੀ ਸਭ ਤੋਂ ਪਹਿਲੇ ਤਾਂ ਮੈਂ ਤੁਹਾਡੇ ਤੋਂ ਇਹ ਪੁੱਛਣਾ ਚਾਹਾਂਗੀ ਜਿੱਥੇ ਆਪਾਂ ਪ੍ਰੋਫੈਸਰ ਨਿਰੰਜਨ ਸਿੰਘ ਟੇਸੀ ਜੀ ਦੀ ਲੈਗੇਸੀ ਮਨਾ ਰਹੇ ਹਾਂ ਹਾਲੇ ਵੀ ਉਹਨਾਂ ਨੂੰ ਸੈਲੀਬ੍ਰੇਟ ਕਰ ਰਹੇ ਉਹਨਾਂ ਨੂੰ ਟ੍ਰਿਬਿਊਟ ਮੰਨ ਰਹੇ ਹਾਂ ਅਤੇ ਦੁੱਖ ਵੀ ਮਨਾ ਰਹੇ ਹਾਂ ਇਸ ਇੰਨੇ ਵੱਡੇ ਲੋਸ 'ਤੇ ਤੁਹਾਡੇ ਉਹ ਦਿਨੋਂ ਬਹੁਤ ਕਰੀਬ ਸੀਗੇ ਤੁਸੀਂ ਉਹਨਾਂ ਦੇ ਨਾਲ ਰਲ ਕੇ ਸੀਨੀਅਰ ਸੈਂਟਰ ਦੇ ਵਿੱਚ ਐਕਟਿਵਲੀ ਇਨਵੋਲਵ ਹੋਏ ਥੋੜ੍ਹੇ ਜਿਹਾ ਸਾਨੂੰ ਉਸ ਹਿਸਟਰੀ ਬਾਰੇ ਦੱਸੋ ਸਾਡੇ ਲਈ ਉਹ ਯਾਦਾਂ ਫਿਰ ਕਾਇਮ ਕਰੋ ਪਲੀਜ਼ ਬਿਲਕੁਲ ਐਕਚੁਲੀ ਪ੍ਰੋਫੈਸਰ ਟੇਸੀ ਸਾਹਿਬ ਅਤੇ ਸਾਡੇ ਇੱਕ ਸਵਰਨ ਸਿੰਘ ਉਹਨਾਂ ਨੂੰ ਕਾਮਰੇਡ ਸਾਹਿਬ ਵੀ ਕਹਿੰਦੇ ਸੀ ਸਵਰਨ ਸਿੰਘ ਧਾਮੀ ਸਾਹਿਬ ਇੱਕ ਹਫ਼ਤੇ 'ਚ ਸਾਨੂੰ ਦੋਨੋਂ ਵਿਛੋੜਾ ਦੇ ਗਏ ਸਾਡੇ ਦੋਨੋਂ ਐਕਚੁਲੀ ਦੋਨੋਂ ਫਾਊਂਡਿੰਗ ਮੈਂਬਰ ਸਨ ਸਾਡੀ ਇਸ ਸੁਸਾਇਟੀ ਦੇ ਅਤੇ ਪ੍ਰੋਫੈਸਰ ਟੇਸੀ ਜਿਹੜੇ ਹੈਗੇ ਆ ਉਹ ਬਹੁਤ ਨੌਲੇਜੇਬਲ ਪਰਸਨ ਬਹੁਤ ਹੀ ਮਿੱਠ ਬੋਲੜੇ ਹਰ ਇੱਕ ਬੰਦੇ ਨੂੰ ਪਿਆਰ ਕਰਨ ਵਾਲੇ ਅਤੇ ਉਹ ਮਤਲਬ ਉਹਨਾਂ ਦੀ ਉਹਨਾਂ ਨੂੰ ਅਸੀਂ ਬਹੁਤ ਜ਼ਿਆਦਾ ਮਿਸ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਅਤੇ ਉਹ ਬਹੁਤ ਵੱਡਾ ਯੋਗਦਾਨ ਸੀ ਉਹਨਾਂ ਦਾ ਦੇ ਵਰ ਫਾਊਂਡਿੰਗ ਮੈਂਬਰ ਆਫ ਅਵਰ ਸੁਸਾਇਟੀ ਉਹਨਾਂ ਦਾ ਇੱਕ ਸੁਪਨਾ ਸੀ ਜਿਹਨੂੰ ਅਸੀਂ ਪੂਰਾ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂ ਜੀ ਜੀ ਬਿਲਕੁਲ ਸਰ ਇਸ ਸੀਨੀਅਰ ਸੈਂਟਰ ਨੂੰ ਲੈ ਕੇ ਯੂ ਨੋ ਮੈਂ ਹੋਰ ਵੀ ਤੁਹਾਡੇ ਤੋਂ ਜਾਣਕਾਰੀ ਲੈਣਾ ਚਾਹੁੰਦੀ ਹਾਂ ਬਿਕੋਜ਼ ਇਹ ਜੋ ਚੀਜ਼ ਡਿਵੈਲਪ ਕੀਤੀ ਗਈ ਹੈ ਇਹਦਾ ਬਲੂਪ੍ਰਿੰਟ ਮੈਂ ਕਹਾਂਗੀ
नेशन वाइड या कैनेडा दे विच भी साड़ी जो दर्शक सानू वेख रहे हैं उस चीज़ नू अपना सकते हैं, है ना। प्रोफेसर टेसी ने एक रोडमैप एक किस्म का तैयार करता सी जिन्हों लैके यू नो वर्ल्ड ओवर साड़ी कम्युनिटी अपने बुजुर्गों ले एक एपरेटिस क्रिएट कर सकती है ताकि वह भी यू नो एक्टिव रहन, अंगेज रहन, एक दूजे नाल कनैक्टिड रहन, है ना। सो ये चीज़ के बारे मैं पूछना चाहती हूँ, बट यू नो आई डू वॉन्ट लैट पीपल नो कि तुहाडा इस पासे इस करके भी इन्ना वड्डा हथ रहा बिकॉज ऑफ योर प्रोफेसनल स्किल सैट, राइट। आई नो तुसी अपने बारे ज़्यादा नहीं ब्रैग करते, मैनू पहले तो दसिया गया सी, सो आई विल टेक द लिबर्टी ऑफ लेटिंग फोक्स नो कि तुहाडी ईवन दो तुहाडी बैकग्राउंड फाइनेंस अकाउंटिंग विच एजुकेशन रही है कॉमर्स दे विच, अज दी डेट दे विच तुहाडी जो प्रोफेशनल परसूट्स हन यू नो योर CPA, योर एन अकाउंटेंट, तुसी उस पासे लगे हुए हो, तुहाडा ट्रकिंग इंश्योरेंस का बिजनेस है इंडियानापोलिस दे विच, विच वी ऑल नो कि मिड वेस्ट दे विच उहदी किन्नी वड्डी लोड है इस वेले, बट मोर इंपोर्टेंटली जिथे रियल इस्टेट ते इन्वेस्टमेंट प्रॉपर्टीज की गल आती है उत्थे तुसी एक personalized approach lake apne customers nu services provide kar rahe ho, so you have all these things in a sare wale apa gal karange, but how does this help you jo toda senior center de naal project chal reha hai jo upcoming cheeza tusi plan kar rahe ho, how does it all fit in for you? Well, senior citizen society da jada sada maksad si oh actually ਸਾਡੀ ਕਮਿਊਨਿਟੀ ਨੂੰ ਨਾਟ ਓਨਲੀ ਇੰਡੀਅਨ ਕਮਿਊਨਿਟੀ ਅਸੀਂ ਚਾਹੁੰਦੇ ਸੀਗੇ ਕਮਿਊਨਿਟੀ ਐਜ਼ ਅ ਹੋਲ ਜਿਵੇਂ ਫਿਊਨਰਲ ਸਰਵਿਸਿਜ ਅਫੋਰਡੇਬਲ ਫਿਊਨਰਲ ਸਰਵਿਸਿਜ ਇਫ ਸੰਬੜੀ ਕੈਨਟ ਅਫੋਰਡ ਸੰਬੜੀ ਕੈਨਟ ਪੇ ਅਸੀਂ ਉਹਨਾਂ ਵਾਸਤੇ ਫਰੀ ਸਰਵਿਸਿਜ ਵੀ ਪ੍ਰੋਵਾਈਡ ਕਰ ਸਕੀਏ ਅਤੇ ਇੱਕ ਤਾਂ ਇਹ ਇੱਕ ਦੂਜਾ ਕਿ ਇੱਕ ਕਮਿਊਨਿਟੀ ਸੈਂਟਰ ਸਾਡਾ ਹੋਵੇ ਜਿੱਥੇ ਅਸੀਂ ਇਕੱਠੇ ਹੋ ਸਕੀਏ ਜਿੱਥੇ ਅਸੀਂ ਆਪਣੀਆਂ ਬੱਚਿਆਂ ਦੀਆਂ ਗੇਮਾਂ ਕਰਵਾ ਸਕੀਏ ਜਿੱਥੇ ਅਸੀਂ ਸਾਡੇ ਬਜ਼ੁਰਗ ਜਿਹੜੇ ਹੈ ਉਹ ਇਕੱਠੇ ਹੋ ਕੇ ਬੈਠ ਸਕਣ ਆਪਣੀ ਮੀਟਿੰਗ ਕਰ ਸਕਣ ਅਤੇ ਇਹ ਇਹ ਸਾਰੇ ਮਕਸਦ ਨੂੰ ਲੈ ਕੇ ਸਾਡੀ ਇੱਕ ਕਮਿਊਨਿਟੀ ਜਿਹੜੀ ਹੈ ਇਹ ਇਹ ਇੱਕ ਦੂਜੇ ਨੂੰ ਜਾਣ ਸਕਣ ਸਾਰੇ ਇੱਕ ਦੂਜੇ ਦੇ ਦੁੱਖ ਸੁੱਖ ਦੇ ਵਿੱਚ ਸਹਾਈ ਹੋ ਸਕਣ ਅਸੀਂ ਆਪਣੇ ਜਿਵੇਂ ਤੀਆਂ ਦੇ ਮੇਲੇ ਹੈ ਉਹ ਉੱਥੇ ਕਰ ਸਕੀਏ ਹੋਰ ਜਿਹੜੇ ਸਾਡੇ ਵਿਰਸੇ ਨਾਲ ਜੁੜੀਆਂ ਹੋਈਆਂ ਚੀਜ਼ਾਂ ਉਹ ਅਸੀਂ ਲੋਕਾਂ ਨੂੰ ਉੱਥੇ ਸੈਲੀਬ੍ਰੇਟ ਕਰ ਸਕੀਏ ਇਹ ਸਾਰੇ ਨੂੰ ਮੁੱਖ ਰੱਖ ਕੇ ਅਸੀਂ ਇਹ ਕਮਿਊਨਿਟੀ ਸੈਂਟਰ ਸ਼ੁਰੂ ਕੀਤਾ ਸੀ ਅਤੇ ਇਹ ਕਾਫੀ ਦੇਰ ਤੋਂ ਸਾਡਾ ਪ੍ਰੋਜੈਕਟ ਸੀਗਾ ਪਹਿਲਾਂ ਅਸੀਂ ਜ਼ਮੀਨ ਬਾਏ ਕੀਤੀ ਮਤਲਬ ਉਹ ਪ੍ਰੋਜੈਕਟ ਚਲੋ ਨਹੀਂ ਸਰੀ ਚੜਿਆ ਸਾਨੂੰ ਬਣੀ ਬਣਾਈ ਬਿਲਡਿੰਗ ਮਿਲ ਗਈ ਅਤੇ ਹੁਣ ਉੱਥੇ ਵੀ ਆਰ ਆਲਮੋਸਟ ਲਾਈਕ ਇਨ ਦ ਮਿਡਲ ਆਫ ਫਿਨਿਸ਼ਿੰਗ ਦਿਸ ਪ੍ਰੋਜੈਕਟ ਮੇਰੇ ਖਿਆਲ ਇਹ ਸਾਲ ਦੇ ਵਿੱਚ ਅਗਲੇ ਆਉਣ ਵਾਲੇ ਸਾਲ ਦੇ ਵਿੱਚ ਵਿੱਚ ਅਸੀਂ ਇਸ ਪ੍ਰੋਜੈਕਟ ਨੂੰ ਫਿਨਿਸ਼ ਕਰਦੇ ਹਾਂ ਅਤੇ ਦੂਜਾ ਰਹੀ ਰੀਅਲ ਸਟੇਟ ਦੀ ਗੱਲ ਰੀਅਲ ਸਟੇਟ ਦੇਖੋ ਸਾਡੀ ਜਿਹੜੀ ਕੰਪਨੀ ਦਾ ਮੋਟੋ ਰਿਹਾ ਹੈ ਕਿ ਵੀ ਟ੍ਰੀਟ ਅਵਰ ਕਸਟਮਰਸ ਲਾਈਕ ਅਵਰ ਫੈਮਿਲੀ ਜਿੰਨੇ ਵੀ ਸਾਡੇ ਕਲਾਇੰਟ ਹੈਗੇ ਆ ਦੇ ਆਰ ਅਵਰ ਫੈਮਿਲੀ ਐਕਚੁਲੀ ਮੈਂ ਕਿਸੇ ਵੀ ਕਲਾਇੰਟ ਨੂੰ ਅੱਜ ਤੱਕ ਇੱਕ ਮੇਰਾ ਪਰਸਨਲ ਮੋਟੋ ਹੈ ਕਿ I should treat my neighbors or my clients better than myself. ਤੇ ਉਸੇ ਮੋਟੋ ਨੂੰ ਲੈ ਕੇ ਅਸੀਂ ਚੱਲੇ ਹੋਏ ਹਾਂ ਇਸੇ ਕਰਕੇ ਆਈ ਥਿੰਕ ਵੀ ਡੂਇੰਗ ਵੈਰੀ ਵੈਲ honestly it's Benji it's so good is sun ke ki kis tarah once again right jithe agar main 10 ya 15 ya 20 saal pehle di gal karan te desiyan da kath ya zyada tar east coast new york new jersey in areas de vich vekhn nu milda si ya west coast de vich california wali northern california side te aj khushi ho rahi hai ki saadi community na ke sirf all over spread ho rahi hai midwest de vich apni jagah bana rahi hai but ਇਸ ਤਰ੍ਹਾਂ ਅਸਟੈਬਲਿਸ਼ ਕਰੀ ਆਪਣੇ ਆਪ ਨੂੰ ਕਿ ਇਟਸ ਨਾਟ ਜਸਟ ਅਬਾਊਟ ਕਿ ਸਾਡੀ ਉੱਥੇ ਪ੍ਰੈਜੈਂਸ ਹੈ ਸਾਡੀ ਉੱਥੇ ਕਮਿਊਨਿਟੀ ਦੇ ਵਿੱਚ ਯੂ ਨੋ ਇੱਕ ਐਕਟਿਵ ਇਨਵੋਲਵਮੈਂਟ ਹੈ ਇਸ ਤਰ੍ਹਾਂ ਦੀ ਚੀਜ਼ਾਂ ਦੇ ਵਿੱਚ ਜੋ ਨਾ ਕਿ ਸਿਰਫ ਸਾਡੇ ਬਜ਼ੁਰਗਾਂ ਲਈ ਬਟ ਅਗਲੀ ਜਨਰੇਸ਼ਨ ਲਈ ਸੱਭਿਆਚਾਰ ਨੂੰ ਵੀ ਪ੍ਰੋਟੈਕਟ ਕਰੀ ਐਂਡ ਇਸ ਚੀਜ਼ 'ਤੇ ਮੈਨੂੰ ਇਹ ਵੀ ਚੀਜ਼ ਦੱਸਦੇ ਹੋਏ ਖੁਸ਼ੀ ਹੋ ਰਹੀ ਹੈ ਕਿ ਜਿੱਥੇ ਕਮਿਊਨਿਟੀ ਪਹੁੰਚਦੀ ਉੱਥੇ ਜਸ ਟੀਵੀ ਵੀ ਪਹੁੰਚਦਾ ਅਤੇ ਸਾਡੀ ਟੀਮ ਜਿਮੀ ਬਰਾੜ ਸਾਹਿਬ ਜਸ ਟੀਵੀ ਨੂੰ ਇੰਡੀਆਨੈਪਲਿਸ ਦੇ ਵਿੱਚ ਵੱਧ ਚੜ੍ਹ ਕੇ ਰੈਪ੍ਰਜੈਂਟ ਕਰ ਰਿਹਾ ਉਹਨਾਂ ਦੇ ਨਾਲ ਵੀ ਲੋਕ ਰਾਬਤਾ ਕਾਇਮ ਕਰ ਸਕਦੇ ਆ ਜਿਸ ਤਰ੍ਹਾਂ ਉਹਨਾਂ ਨੇ ਤੁਹਾਨੂੰ ਅੱਜ ਸਾਡੇ ਨਾਲ ਮਿਲਾਇਆ ਇਸ ਪ੍ਰੋਗਰਾਮ 'ਤੇ ਸੋ ਆਮ ਵੈਰੀ ਵੈਰੀ ਗਲੈਡ ਸੋ ਗੁੱਡ ਟੂ ਹੈਵ ਯੂ ਐਨ ਪੂਰੀ ਇੰਡੀਆਨੈਪਲਿਸ ਦੀ ਮਿਡਵੈਸਟ ਦੀ ਕਮਿਊਨਿਟੀ ਨੂੰ ਮੈਂ ਇੱਕ ਵਾਰੀ ਫਿਰ ਕਹਿੰਦੀ ਹਾਂ ਯੂ ਨੋ ਵੀ ਆਰ ਸੋ ਹੈਪੀ ਕਿ ਤੁਸੀਂ ਸਾਰੇ ਅਸਟੈਬਲਿਸ਼ਡ ਹੋ ਰਹੇ ਹੋ
ਉੱਥੇ ਐਂਡ ਤੁਹਾਡੇ ਨਾਲ ਗੱਲ ਕਰਕੇ ਇਟਸ ਰੀਅਲੀ ਗੁੱਡ ਟੂ ਹੀਅਰ ਅਬਾਊਟ ਦਿਸ ਸਟੱਫ ਸੋ ਆਈ ਵਾਂਟ ਟੂ ਟਾਕ ਮੋਰ ਅਬਾਊਟ ਕਿ ਕਿਸ ਤਰ੍ਹਾਂ ਜਦੋਂ ਕਮਿਊਨਿਟੀ ਉਸ ਪਾਸੇ ਆਉਣਾ ਚਾਹੁੰਦੀ ਉਹਨਾਂ ਨੂੰ ਕੀ ਪਤਾ ਹੋਣਾ ਚਾਹੀਦਾ ਬਿਕਾਜ਼ ਦੇਰ ਇਜ਼ ਅ ਲੋਟ ਆਫ ਫੋਕਸ ਜੋ ਹੁਣ ਯੂ ਨੋ ਈਸਟ ਕੋਸਟ ਕਾਫੀ ਮਹਿੰਗਾਈ ਹੋ ਗਈ ਹੈ ਕੋਵਿਡ ਦੇ ਬਾਅਦ ਦੇ ਵਰਸ ਕੁਛ ਇੱਦਾਂ ਦੀ ਚੀਜ਼ਾਂ ਲੱਗੀਆਂ ਕਿ ਸ਼ਾਇਦ ਇੱਥੇ ਯੂ ਨੋ ਲੋਕਾਂ ਦਾ ਮਾਇੰਡ ਚੇਂਜ ਹੋਇਆ ਰਾਈਟ ਸੋ ਆਈ ਵਾਂਟ ਟਾਕ ਅਬਾਊਟ ਆਲ ਦੈਟ ਸਟੱਫ ਆਈ ਥਿੰਕ ਛੋਟੀ ਜਿਹੀ ਬ੍ਰੇਕ ਲਈ ਸਾਨੂੰ ਰੁਕਣਾ ਪੈ ਰਿਹਾ ਆ ਤੁਸੀਂ ਕਿੱਥੇ ਨਾ ਜਾਓ ਵਿਊਅਰਸ ਮੈਂ ਤੁਹਾਨੂੰ ਵੀ ਦੱਸਣਾ ਚਾਹੁੰਦੀ ਹਾਂ ਪ੍ਰੋਗਰਾਮ ਬਿਲਕੁਲ ਇਸੇ ਤਰ੍ਹਾਂ ਤੁਹਾਡੇ ਨਾਲ ਪੇਸ਼ ਕਰਦੇ ਰਹਾਂਗੇ ਲਾਈਵ ਹਾਜ਼ਰ ਹੋਇਆ ਤੁਹਾਡੇ ਨਾਲ ਅੱਜ ਗੱਲ ਹੋ ਰਹੀ ਹੈ ਇੰਡੀਆਨਾਪੋਲਿਸ ਮਿਡਵੈਸਟ ਦੇ ਵਿੱਚ ਕਿਸ ਤਰ੍ਹਾਂ ਦੀ ਬਿਜ਼ਨਸ ਓਪਰਚੁਨਿਟੀਜ਼ ਤੁਹਾਡੇ ਲਈ ਹਾਸਿਲ ਹਨ ਮਿਲਦੇ ਹਾਂ ਬ੍ਰੇਕ ਤੋਂ ਬਾਅਦ ਬ੍ਰੇਕ ਤੋਂ ਬਾਅਦ ਸਾਰਿਆਂ ਦਾ ਸਵਾਗਤ ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਅੱਜ ਦਾ ਮੁੱਦਾ ਤੇ ਗੱਲ ਹੋ ਰਹੀ ਹੈ ਕਿ ਜਿੱਥੇ ਸਾਡੀ ਕਮਿਊਨਿਟੀ ਐਕਸਪੈਂਡ ਕਰ ਰਹੀ ਹੈ ਗਰੋ ਕਰ ਰਹੀ ਹੈ ਨੇਸ਼ਨ ਵਾਈਡ ਪਹਿਲੇ ਤਾਂ ਸਿਰਫ ਸਾਡੀ ਪ੍ਰੈਜੈਂਸ ਈਸਟ ਕੋਸਟ ਜਾਂ ਵੈਸਟ ਕੋਸਟ ਵਿੱਚ ਪਾਈ ਜਾਂਦੀ ਸੀ ਅਤੇ ਅੱਜ ਸਿੱਖ ਪੰਜਾਬੀਆਂ ਦਾ ਨਾਮ ਵੈਸਟ ਮੈਂ ਕਹਾਂਗੀ ਮਿਡ ਵੈਸਟ ਦੇ ਵਿੱਚ ਬਹੁਤ ਵੱਡ ਚੜ੍ਹ ਕੇ ਸੁਣਿਆ ਜਾ ਰਿਹਾ ਐਂਡ ਬਿਕੋਜ਼ ਆਫ ਦੈਟ ਉਹ ਇਸ ਕਰਕੇ ਹੈਗਾ ਕਿਉਂਕਿ ਕੁਛ ਇਹੋ ਜਿਹੇ ਇੰਡੀਵਿਜੁਅਲਸ ਸਾਡੀ ਕਮਿਊਨਿਟੀ ਲਈ ਉਹ ਫਾਊਂਡੇਸ਼ਨ ਲੇ ਕਰ ਰਹੇ ਹੈ ਜਿਹਦੇ ਕਰਕੇ ਸਾਡੇ ਲਈ ਬਹੁਤ ਹੀ ਸੌਖਾ ਹੋ ਰਿਹਾ ਉੱਥੇ ਰੀਲੋਕੇਟ ਕਰਨਾ ਆਪਣੇ ਬਿਜ਼ਨਸ ਸ਼ੁਰੂ ਕਰਨਾ ਆਪਣੇ ਕਾਰੋਬਾਰ ਆਪਣੇ ਪਰਿਵਾਰਾਂ ਨੂੰ ਉੱਥੇ ਸੈਟਲ ਕਰਨਾ ਇੱਕ ਇਹੋ ਜਿਹਾ ਇੰਡੀਵਿਜੁਅਲ ਸਾਡੇ ਨਾਲ ਅੱਜ ਪ੍ਰੋਗਰਾਮ ਦੇ ਵਿੱਚ ਜੁੜਿਆ ਹੈ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਉਹਨਾਂ ਨੂੰ ਇੱਕ ਵਾਰੀ ਫਿਰ ਸਵਾਗਤ ਕਰਦੇ ਹੋਏ ਬੈਨ ਸਿੰਘ ਬਸ਼ਲ ਜੀ ਬੈਨ ਜੀ ਇੱਕ ਵਾਰੀ ਫਿਰ ਤੁਹਾਡਾ ਪ੍ਰੋਗਰਾਮ ਦੇ ਵਿੱਚ ਸਵਾਗਤ ਇਟਸ ਸੋ ਗੁੱਡ ਟੂ ਹੀਅਰ ਅਬਾਊਟ ਕਿ ਕਿਸ ਤਰ੍ਹਾਂ ਇੰਡੀਆਨਾਪੋਲਿਸ ਦੇ ਵਿੱਚ ਮਿਡ ਵੈਸਟ ਦੇ ਵਿੱਚ ਵੱਖ ਵੱਖ ਓਪਰਚੁਨਿਟੀਜ਼ ਓਪਨ ਹੋ ਰਹੀਆਂ ਭਾਵੇਂ ਉਹ ਇੱਕ ਕਾਰੋਬਾਰਿਕ ਤੌਰ 'ਤੇ ਜਾਂ ਪਰਿਵਾਰਿਕ ਤੌਰ 'ਤੇ ਈਵਨ ਧਾਰਮਿਕ ਤੌਰ 'ਤੇ ਸਾਡੀ ਕਮਿਊਨਿਟੀ ਲਈ ਸੋ ਯੂ ਨੋ ਤੁਹਾਡਾ ਜੋ ਬੈਕਗਰਾਊਂਡ ਰਿਹਾ ਕਮਿਊਨਿਟੀ ਕਨੈਕਟ ਰਿਹਾ ਸਾਡੇ ਜੋ ਦਿਲੋਂ ਬਹੁਤ ਕਰੀਬ ਪ੍ਰੋਫੈਸਰ ਨਿਰੰਜਨ ਸਿੰਘ ਟੇਸੀ ਅਤੇ ਉਹਨਾਂ ਦੀ ਇੱਕ ਲੈਗਸੀ ਸੀਨੀਅਰ ਸੈਂਟਰ ਨੂੰ ਲੈ ਕੇ ਇੰਡੀਆਨਾਪੋਲਿਸ ਸੀਨੀਅਰ ਸਿਟੀਜ਼ਨ ਸੁਸਾਇਟੀ ਨੂੰ ਲੈ ਕੇ ਤੁਸੀਂ ਵੀ ਉਹਦੇ ਵਿੱਚ ਇਨਵੋਲਵ ਆਮ ਗਲੈਡ ਯੂ ਟੋਲਸ ਅਬਾਊਟ ਦੈਟ ਬਹੁਤ ਹੀ ਵਧੀਆ ਇਨੀਸ਼ੀਟਿਵ ਹੈ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਜ਼ਰੂਰ ਚਾਹਾਂਗੀ ਤੁਸੀਂ ਹੋਰ ਜਾਣਕਾਰੀ ਇਹਦੇ ਬਾਰੇ ਸਾਡੇ ਨਾਲ ਸ਼ੇਅਰ ਕਰੋ ਬਟ ਅੱਜ ਮੈਂ ਚਾਹਾਂਗੀ ਕਿ ਹੁਣ ਥੋੜ੍ਹੀ ਜਿਹੀ ਡਿਸਕਸ਼ਨ ਕਰਦੇ ਹਾਂ ਯੂ ਐਜ਼ ਅ ਬਿਜ਼ਨਸਮੈਨ ਰਾਈਟ ਬਿਕੋਜ਼ ਇੱਕ ਬਹੁਤ ਹੀ ਫਕਰ ਦੀ ਗੱਲ ਹੈ ਕਿ ਸਾਡੀ ਕਮਿਊਨਿਟੀ ਵਿੱਚ ਆਂਟਰਪ੍ਰਨੋਰਸ ਅਤੇ ਸੈਲਫ ਇੰਪਲੋਇਡ ਹੈ ਨਾ ਬਹੁਤ ਹੀ ਵੱਡੀ ਇੱਕ ਟ੍ਰੈਂਡ ਵੇਖਣ ਨੂੰ ਮਿਲਦਾ ਰਾਈਟ ਐਂਡ ਯੂ ਆਰ ਨੋ ਡਿਫਰੈਂਟ ਐਕਸੈਪਟ ਤੁਹਾਡੇ ਤਾਂ ਮਲਟੀਪਲ ਬਿਜ਼ਨਸਿਸ ਹਨ ਸੋ ਜਿਸ ਤਰ੍ਹਾਂ ਮੈਂ ਵਿਊਰਸ ਨੂੰ ਪਹਿਲੇ ਤੁਹਾਡੇ ਦੱਸਿਆ ਈਵਨ ਦੋ ਤੁਹਾਡੀ ਬੈਕਗਰਾਊਂਡ ਫਾਈਨੈਂਸ ਅਕਾਊਂਟਿੰਗ ਤੁਸੀਂ ਇੱਕ CPA ਹੋ ਯੂ ਡੂ ਦਿਸ ਬਟ ਤੁਸੀਂ ਇੱਕ ਟਰੱਕਿੰਗ ਇੰਸ਼ੋਰੈਂਸ ਬਿਜ਼ਨਸ ਵੀ ਰਨ ਕਰ ਰਹੇ ਹੋ ਐਂਡ ਮੋਰ ਇੰਪੋਰਟੈਂਟਲੀ ਜੋ ਅੱਜ ਦੀ ਡੇਟ ਵਿੱਚ ਇੱਕ ਬਹੁਤ ਹੀ ਇੱਕ ਓਪਰਚੁਨਿਟੀ ਇਸ ਏਰੀਆ ਵਿੱਚ ਹੋ ਸਕਦੀ ਹੈ ਰੀਅਲ ਇਸਟੇਟ ਅਤੇ ਰੀਅਲ ਇਸਟੇਟ ਇਨਵੈਸਟਮੈਂਟ ਪ੍ਰੋਪਰਟੀਜ਼ ਉਹਦੇ ਵਿੱਚ ਤੁਹਾਡਾ ਖਾਸ ਇੰਟਰਸਟ ਹੈ ਆਈ ਮੀਨ ਆਈ ਹੈਵ ਟੂ ਆਸਕ ਰਾਈਟ ਸਾਡੀ ਇੱਕ ਕੈਂਡਿਡ ਕਨਵਰਸੇਸ਼ਨ ਹੋ ਰਹੀ ਹੈ ਖੁੱਲ੍ਹ ਕੇ ਆਪਾਂ ਗੱਲ ਕਰ ਰਹੇ ਹਾਂ ਤੁਸੀਂ ਇਹ ਸਾਰੀ ਚੀਜ਼ਾਂ ਦੇ ਵਿੱਚ ਕਿਸ ਤਰ੍ਹਾਂ ਇਨਵੋਲਵ ਹੋਏ ਮਤਲਬ ਸ਼ੁਰੂ ਤੋਂ ਖਿਆਲ ਸੀਗਾ ਕਿ ਇਹ ਵੀ ਕਰਨਾ ਇਹ ਵੀ ਕਰਨਾ ਔਰ ਮਤਲਬ ਨੈਚੁਰਲੀ ਇਹ ਸਾਰੀ ਚੀਜ਼ਾਂ ਮਤਲਬ ਆਉਂਦੀਆਂ ਗਈਆਂ ਹਾਊ ਡਿਡ ਯੂ ਏਰੀਆਜ਼ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਤੁਹਾਡੀ ਸ਼ੁਰੂਆਤ ਹੋਈ ਕੋਈ ਮਤਲਬ ਦੇਖਿਆ ਜਾਵੇ ਪਲਾਨ ਕੋਈ ਨਹੀਂ ਸੀ ਐਵਰੀਥਿੰਗ ਜਸਟ ਹੈਪਨਡ ਜੀ ਮਤਲਬ ਅਪਰਚੁਨਿਟੀਜ਼ ਸੀਗੀਆਂ ਵੀ ਜਸਟ ਗ੍ਰੈਬ ਦਾ ਅਪਰਚੁਨਿਟੀਜ਼ ਮੈਂ ਤਾਂ ਇਹੀ ਕਹੂੰਗਾ ਕਿ ਬਾਕੀ ਉੱਪਰ ਵਾਲੇ ਦਾ ਕੁਛ ਹੱਥ ਸੀ ਮੈਂ ਕਹਿੰਦਾ ਕੁਛ ਕਿਸਮਤ ਸੀ ਪਰ ਜੋ ਵੀ ਹੋਇਆ ਮਤਲਬ ਇੰਡੀਆਨਾਪੋਲਿਸ ਇਜ਼ ਰੀਅਲੀ ਗੁੱਡ ਫੋਰ ਲੋਟ ਆਫ ਪੀਪਲ ਲੈਟ ਮੀ ਟੈਲ ਯੂ ਸਪੈਸ਼ਲੀ ਜਦੋਂ ਦੇ ਮੇਰੇ ਜਿੰਨੇ ਵੀ ਫਰੈਂਡ ਹੈਗੇ ਜਿੰਨੇ ਵੀ ਸਾਡੇ ਕਲਾਇੰਟ ਹੈਗੇ ਆ ਮਤਲਬ ਮੈਂ ਦੇਖ ਰਿਹਾ ਕਿ 99% ਆਫ ਦੈਮ ਆਰ ਵੈਰੀ ਸਕਸੈਸਫੁਲ ਸਿੰਸ ਦੇ ਕੇਮ ਹੇਅਰ ਮਤਲਬ ਕਾਫੀ ਜ਼ਿਆਦਾ ਬੰਦੇ ਸੀ ਜਿਹੜੇ ਇੱਥੇ ਆਏ ਬਿਲਕੁਲ ਉਹਨਾਂ ਨੇ ਜ਼ੀਰੋ ਤੋਂ ਸਟਾਰਟ ਕੀਤਾ ਅਤੇ ਇੱਥੇ ਆ ਕੇ ਇੰਨੇ ਗਰੋ ਹੋਏ ਐਂਡ ਦੇ ਓਨ ਮਲਟੀਪਲ ਪ੍ਰੋਪਰਟੀਜ਼ ਨਾਓ ਐਂਡ ਮਲਟੀਪਲ ਬਿਜ਼ਨਸਿਸ ਨਾਓ ਐਂਡ ਅਸੀਂ ਵੀ ਵੀ ਆਰ ਬਲੈਸਡ ਵਿਦ ਵਿਦ ਦ ਸੇਮ ਉਹਨਾਂ ਦੇ ਨਾਲ ਹੀ ਅਸੀਂ ਗਰੋ ਹੋਏ ਹਾਂ ਸੋ ਇਟਸ ਰੀਅਲੀ ਹੈਪੀ ਟੂ ਸੀ ਮਤਲਬ ਐਵਰੀਬਾਡੀ ਇਜ਼ ਗਰੋਇੰਗ ਹੇਅਰ ਸਿੰਸ ਆਈ ਕੇਮ ਹੇਅਰ ਇਨ 2007 Oh wow. Since then, yeah, 2007, since then I have seen people come over here and grow and buy businesses, buy multiple properties, started main aaj tak bahut ghat bande hage jehde itthe aake fail hunde dekhe. Acha ji. Trucking business jehda hega bahut zyada prosper hoya itthe. Then sade Indian community matlab they own most of the gas stations here. Subways here, hotels here,
ਟਰੈਕਿੰਗ ਦਾ ਤਾਂ ਤੁਸੀਂ ਛੱਡੀ ਦਿਓ ਗੱਲ, ਟਰੈਕਿੰਗ ਤੇ ਸਾਰੀ ਦੀ ਸਾਰੀ ਲਗਭਗ ਮੇਰਾ ਖਿਆਲ ਹੈ ਓਨ ਬਾਈ ਪੰਜਾਬੀਸ ਇਨ ਇੰਡੀਆਨਾਪੋਲਿਸ, ਤੇ ਜਿੰਨੇ ਟਰੈਕਿੰਗ ਯਾਰਡ ਹੈਗੇ ਆ, ਟਰੈਕਿੰਗ ਸ਼ਾਪਸ ਹੈਗੀਆਂ, ਸਾਰਿਆਂ ਦੇ ਵਿੱਚ ਆਪਣੇ ਪੰਜਾਬੀਆਂ ਦਾ ਬਹੁਤ ਵੱਡਾ ਰੋਲ ਹੈ, ਤੇ ਆਈ ਥਿੰਕ ਵੀ ਆਰ ਬਲੈਸਡ ਦੈਟ ਮਤਲਬ ਇਹਦੇ ਵਿੱਚ ਠੀਕ ਹੈ ਸਾਡਾ ਵੀ ਥੋੜ੍ਹਾ ਬਹੁਤਾ ਰੋਲ ਰਿਹਾ, ਲੇਕਿਨ ਦੇਰ ਆਰ ਇੱਕ ਟੀਮ ਵਰਕ ਹੈ, ਮਤਲਬ ਬਾਕੀ ਕਮਿਊਨਿਟੀ ਦਾ ਵੀ ਬਹੁਤ ਵੱਡਾ ਹੱਥ ਹੈ, ਮਤਲਬ ਸਾਡੇ ਜਿਹੜੇ ਪੰਜਾਬੀ ਲੋਕ ਹੈ ਇਹ ਬਹੁਤ ਉੱਦਮੀ ਹੈ, ਬਹੁਤ ਹਿੰਮਤੀ ਹੈ, ਆਫ ਕੋਰਸ ਹਾਰਡ ਵਰਕਿੰਗ, ਇਹ ਤਾਂ ਮਤਲਬ ਦੈਟਸ ਅ ਇੱਕ ਡਿਫਾਈਨਿੰਗ ਕੈਰੈਕਟਰ ਟ੍ਰੇਟ ਹੈਗਾ ਡੈਫੀਨੇਟਲੀ ਇਸ ਕਮਿਊਨਿਟੀ ਦੇ ਵਿੱਚ। ਬੈਨ ਜੀ, ਯੂ ਨੋ ਆਈ ਹੈਵ ਟੂ, ਇਹ ਵੀ ਪੁੱਛਣਾ ਮੈਂ ਚਾਹੁੰਦੀ ਹਾਂ ਕਿ ਯੂ ਨੋ ਇੱਕ ਕੰਫਰਟ ਲੈਵਲ ਹੁੰਦਾ ਹੈ, ਰਾਈਟ, ਜਦੋਂ ਲੋਕ ਆਉਂਦੇ ਹੈ, ਸੈਟਲ ਹੁੰਦੇ ਹੈ, ਉਹਨਾਂ ਨੂੰ ਲੱਗਦਾ ਕਿ ਜਿੱਥੇ ਸਭ ਤੋਂ ਜ਼ਿਆਦਾ ਸਾਡੀ ਕਮਿਊਨਿਟੀ ਹੋਏ ਉੱਥੇ ਸਾਡੇ ਗਰੋਸਰੀ ਸਟੋਰਸ ਵੀ ਹੈਗੇ, ਸਾਡੇ ਗੁਰਦੁਆਰੇ ਹੈ, ਆਪਾਂ ਉੱਥੇ ਹੀ ਰਹਿ ਕੇ ਉੱਥੇ ਠੀਕ ਹਾਂ, ਹੈ ਨਾ, ਕਿ ਸਾਡੇ ਬੱਚੇ ਸਕੂਲ ਜਾ ਕੇ ਹੋਰ ਆਪਣੇ ਦੇਸੀਆਂ ਦੇ ਨਾਲ ਯੂ ਨੋ ਮਿਲਦੇ ਜੁਲਦੇ, ਉਹ ਵੀ ਵਧੀਆ ਗੱਲ ਹੈ। ਅਤੇ ਅਗਰ ਕੋਈ ਮਤਲਬ ਜਿਨ੍ਹਾਂ ਨੂੰ ਨਹੀਂ ਇੰਡੀਆਨਾਪੋਲਿਸ ਬਾਰੇ ਇੰਨਾ ਜ਼ਿਆਦਾ ਪਤਾ ਨਹੀਂ, ਉੱਥੇ ਦੇ ਨਹੀਂ ਹੈਗੇ, ਸਾਨੂੰ ਵਾਚ ਕਰ ਰਿਹਾ, ਸ਼ਾਇਦ ਸੋਚ ਰਿਹਾ ਅਬਾਊਟ ਰੀਲੋਕੇਟਿੰਗ, ਹੈ ਨਾ, ਖਾਸ ਕਰਕੇ ਜੋ ਵੱਡੇ ਡੈਂਸਿਟੀਜ਼ ਹਨ ਜਿੱਦਾਂ ਨਿਊਯੋਰਕ ਸਿਟੀ ਹੋ ਗਿਆ ਜਾਂ ਈਸਟ ਕੋਸਟ ਦੇ ਵਿੱਚ ਵੱਖ ਵੱਖ ਏਰੀਆਜ਼, ਉਹਨਾਂ ਨੂੰ ਤੁਸੀਂ ਕੀ ਦੱਸਣਾ ਚਾਹੋਗੇ, ਸਾਡੀ ਕਮਿਊਨਿਟੀ ਦੀ ਕਿੰਨੀ ਕੁ ਪ੍ਰੈਜੈਂਸ ਹੈ ਮਿਡਵੈਸਟ ਦੇ ਵਿੱਚ, ਰਾਈਟ, ਬਿਕਾਜ਼ ਇਟਸ ਸਟਿਲ ਫੇਅਰਲੀ ਨਿਊ, ਆਈ ਮੀਨ ਮੈਂ ਕਹਾਂਗੀ ਹੁਣ ਤਾਂ ਵੈਲ ਇਸਟੈਬਲਿਸ਼ ਹੈਗੇ, ਬਟ ਕਮਿਊਨਿਟੀ ਦੀ ਕਿੰਨੀ ਕੁ ਪ੍ਰੈਜੈਂਸ ਹੈ ਅਗਰ ਕੋਈ ਉੱਥੇ ਸੋਚ ਰਿਹਾ ਹੋਏ ਰੀਲੋਕੇਟ ਹੋਣ ਦਾ, ਤੇ ਕਿਸ ਏਰੀਆਜ਼ ਦੇ ਵਿੱਚ ਓਪਰਚੁਨਿਟੀ ਹੈ ਉਹਨਾਂ ਲਈ? ਵੈਲ, ਸਾਊਥ ਸਾਈਡ ਜੇ ਤੁਸੀਂ ਟਰੈਕਿੰਗ ਬਿਜ਼ਨਸ ਦੇ ਵਿੱਚ ਹੋ, ਦੈਨ ਸਾਊਥ ਸਾਈਡ ਔਰ ਵੈਸਟ ਸਾਈਡ, ਮੀਨ ਦ ਪਲੇਨ ਫੀਲਡ, ਏਵਨ ਏਰੀਆ, ਗ੍ਰੀਨਵੁੱਡ ਔਰ ਸਾਊਥ ਇੰਡੀਆਨਾਪੋਲਿਸ, ਦੈਟ ਵਿਲ ਬੀ ਰੀਲੀ ਗੁੱਡ ਫੋਰ ਯੂ। ਬਾਕੀ ਕਾਫੀ ਲੋਕ ਜਿਹੜੇ ਦੂਜੇ ਬਿਜ਼ਨਸ ਹੈਗੇ ਆ, ਜਿਵੇਂ ਗੈਸ ਸਟੇਸ਼ਨ ਤੁਸੀਂ ਹੈਗੇ ਹੋ ਜਾਂ ਕਨਵੀਨੀਅੰਸ ਸਟੋਰਸ ਹੈਗੇ ਆ, ਬਹੁਤ ਲੋਕ ਜਿਹੜੇ ਆ ਉਹ ਦੇ ਪ੍ਰੈਫਰ ਕਾਰਮਿਲ ਐਂਡ ਫਿਸ਼ਰ ਏਰੀਆ, ਹੈਮਿਲਟਨ ਕਾਊਂਟੀ। The Hamilton County, let me tell you about Hamilton County. Hamilton County is the most developing county in the United States, actually. They, it developed, yeah, it was the fastest growing county in the United States. Wow. Last few years. Wow. And well, anywhere, actually, east side, we have little presence on the east side, but mostly south side, which is Greenwood or South Indianapolis, and west side, which is Plainfield and Avon, and then we have presence, a lot of presence in Carmel and Fisher and Hamilton County. Gee, of course. Once again, I'm glad you said that, right? Because sometimes, like, to hear it from someone, oh, geez, thode layi thodi simplify ho jandi, jadon bande nu apne aap nu karna pae, right? Kadi kawar oh, thodi ji hesitation bhi hundi hai, ki pata nahi kinna, utthe kis tarah da mahol hoega, right? Ki saadi community kithe tak pahunchi hai utthe, in areas de vich, but I'm glad to hear that, tusi inne purane to utthe ho. So, you know, now let's move a little bit. So, of course, you know, thoda business, accounting de vich bhi, finance, trucking, real estate is your kind of your passion, right? And you know, real estate nu laake ek bahut famous kahawat hai ke it's the only real thing, right? Ke tusi stocks vich invest kar lo, oh bhi kind of is like this unseen thing, and you know, there's a lot of ways ki tusi apne money nu grow kar sakde ho ya safe rakh sakde ho, but real estate is the only real way when it comes to ke tusi long term wealth bare jadon sochde ho kis tarah tusi ohnu grow kar sakde ho. So ਤੁਹਾਡੀ ਐਂਟਰੀ ਰੀਅਲ ਇਸਟੇਟ ਦੇ ਵਿੱਚ ਕੋਈ ਸਪੈਸੀਫਿਕ ਕਾਰਨ ਕਰਕੇ ਹੋਈ, ਯੂ ਆਲਵੇਸ ਕਾਈਂਡ ਆਫ ਹੈਡ ਦਿਸ ਇੰਟਰਸਟ ਕਿ ਨਹੀਂ ਇਸ ਚੀਜ਼ ਨੂੰ ਤਾਂ ਜ਼ਰੂਰ ਕਰਨਾ ਹੀ ਕਰਨਾ? ਮੇਰਾ ਜ਼ਮੀਨ ਲੈਂਡ ਦੇ ਵਿੱਚ ਬਹੁਤ ਜ਼ਿਆਦਾ ਇੰਟਰਸਟ ਰਿਹਾ ਪਹਿਲੇ ਦਿਨ ਤੋਂ, ਇਨ ਦ ਬਿਗਿਨਿੰਗ ਐਕਚੁਅਲੀ ਵੀ ਇਨਵੈਸਟਡ ਇਨ ਲੈਂਡ। ਲੈਂਡ ਦੇ ਬਾਰੇ ਇੱਕ ਕਹਾਵਤ ਹੈ ਕਿ ਜ਼ਮੀਨ ਹੋਰ ਨਹੀਂ ਬਣਦੀ, ਦਿਸ ਇਜ਼ ਦ ਓਨਲੀ ਥਿੰਗ ਜਿਹੜੀ ਕਿ ਬਣਦੀ, ਬਾਕੀ ਚੀਜ਼ਾਂ ਸਾਰੀਆਂ ਤੁਸੀਂ ਮੈਨੂਫੈਕਚਰ ਕਰੀ ਜਾਂਦੇ ਹੋ, ਲੈਂਡ ਨਹੀਂ ਬਣਨੀ, ਅਤੇ ਇੰਨੀ ਰਹਿਣੀ ਹੈ, ਪਾਪੂਲੇਸ਼ਨ ਵਧਣੀ ਹੈ, ਡਿਮਾਂਡ ਵਧਣੀ ਹੈ, ਹੋਰ ਹਰ ਡਿਵੈਲਪਮੈਂਟ ਹੋਣੀ ਹੈ, ਲੇਕਿਨ ਜਿਹੜੀ ਲੈਂਡ ਅਤੇ ਉਹੀ ਰਹਿਣੀ ਜਿਹੜੀ ਹੈਗੀ ਹੈ ਅਲਟੀਮੇਟਲੀ। ਦੂਜਾ ਸਾਡੀ ਬਾਣੀ 'ਚ ਵੀ ਲਿਖਿਆ ਹੈ ਕਿ ਮਾਤਾ ਧਰਤ ਮਹੱਤ, ਅਤੇ ਜਿਹੜੀ ਜਿਹੜੀ ਧਰਤੀ ਮਾਤਾ ਤੁਹਾਨੂੰ ਕਦੇ ਧੋਖਾ ਨਹੀਂ ਦਿੰਦੀ,
ਤੇ ਇਹਦੇ ਵਿੱਚ ਮੈਂ ਕਹਿੰਦਾ ਕਿ ਮੇਰਾ ਇਹ ਅਟਲ ਵਿਸ਼ਵਾਸ ਰਿਹਾ ਪਹਿਲੇ ਦਿਨ ਤੋਂ ਕਿ ਜ਼ਮੀਨ ਦੇ ਵਿੱਚ ਪੈਸਾ ਇਨਵੈਸਟ ਕੀਤਾ ਹੋਇਆ ਤੁਹਾਡਾ ਕਿਤੇ ਨਹੀਂ ਜਾਂਦਾ, ਸਟਾਕ ਮਾਰਕੀਟ 'ਚ ਯੂ ਕੈਨ ਲੂਜ਼ ਆ ਬਿਟਕੋਇਨ ਐਵਰੀਥਿੰਗ, ਮਤਲਬ ਤੁਹਾਨੂੰ ਪਤਾ ਨਹੀਂ ਕਿਹੜੇ ਵੇਲੇ ਤੁਸੀਂ ਲੂਜ਼ ਕਰ ਜਾਣਾ, ਲੇਕਿਨ ਲੈਂਡ ਦੇ ਵਿੱਚ ਇਨਵੈਸਟਮੈਂਟ ਦੇ ਵਿੱਚ ਤੁਸੀਂ ਬਹੁਤ ਘੱਟ ਚਾਂਸਿਸ ਹੈਗੇ ਆ ਕਿ ਯੂ ਵਿਲ ਲੂਜ਼ ਐਵਰ ਲੂਜ਼। ਬਾਕੀ ਹਾਂਜੀ ਪਲੀਜ਼ ਗੋ ਅਹੈਡ। ਦੂਜਾ ਰੂਲ ਰੀਅਲ ਸਟੇਟ, ਐਨੀਥਿੰਗ ਵਿਚ ਇਜ ਅਟੈਚ ਟੂ ਦ ਲੈਂਡ ਇਜ਼ ਰੀਅਲ ਸਟੇਟ। ਅਤੇ ਉਹਦੇ ਵਿੱਚ ਵੀ ਮਤਲਬ ਮੋਸਟਲੀ ਅਮੈਰੀਕਾ ਦੇ ਜਿੰਨੇ ਵੀ ਬਿਲੀਨੀਅਰ ਹੈਗੇ ਆ ਇਹਨਾਂ ਨੇ ਸਭ ਤੋਂ ਜ਼ਿਆਦਾ ਪੈਸਾ ਰੀਅਲ ਸਟੇਟ 'ਚ ਕਮਾਇਆ। ਜੀ ਆਈ ਅਗਰੀ, ਦਿਸ ਇਜ਼, ਇਹ ਤਾਂ ਬਿਲਕੁਲ ਫੈਕਟ ਹੈਗਾ, ਅਨਡਿਸਪਿਊਟਡ ਫੈਕਟ। ਯੂ ਨੋ ਤੁਸੀਂ ਇੱਕ ਬਹੁਤ ਇੰਟਰਸਟਿੰਗ ਗੱਲ ਮੈਂਸ਼ਨ ਕੀਤੀ, ਖਾਸ ਕਰਕੇ ਇੱਥੇ ਸਟਾਕ ਮਾਰਕੀਟ ਦੀ ਗੱਲ ਆਉਂਦੀ, ਇਕੋਨਮੀ ਦੀ ਆਪਾਂ ਗੱਲ ਕਰ ਲੈਂਦੇ ਹਾਂ। ਹੁਣ ਪਿਛਲੇ ਸਾਲ ਜਿਸ ਤਰ੍ਹਾਂ ਇਕੋਨਮੀ ਨੂੰ ਮਤਲਬ ਇੱਕਦਮ ਯੂ ਨੋ ਇਟ ਵਾਸ ਟਰਨ ਔਨ ਇਟਸ ਹੈਡ ਕੋਵਿਡ ਕਰਕੇ, ਰਾਈਟ, ਕਾਫੀ ਨਵੇਂ ਤਰੀਕੇ ਨਾਲ ਲੋਕ ਵੇਖ ਰਹੇ ਹੈ ਕਿ ਕਿਸ ਤਰ੍ਹਾਂ ਉਹ ਆਪਣੇ ਪੈਸੇ ਨੂੰ ਇਨਵੈਸਟ ਕਰਨ ਜਾਂ ਕਿੱਥੇ ਉਹਨਾਂ ਦਾ ਪੈਸਾ ਸੇਫ ਹੈ, ਰਾਈਟ, ਐਂਡ ਅਗਰ ਉਹਨਾਂ ਨੂੰ ਲਿਕੁਇਡ ਕੈਸ਼ ਚਾਹੀਦਾ, ਗਾਡ ਫੋਰਬਿਡ ਕਿ ਇਹੋ ਜਿਹੀ ਕੋਈ ਚੀਜ਼ ਹੁੰਦੀ ਹੈ, ਯੂ ਨੋ ਐਵਰੀਵਨ ਇਜ਼ ਰੀਥਿੰਕਿੰਗ ਅਬਾਊਟ ਦਿਸ ਸਟੱਫ ਨਾਓ, ਰਾਈਟ। ਸੋ ਮੈਂ ਥੋੜ੍ਹੀ ਜਿਹੀ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੀ ਹਾਂ ਕਿ ਜਿੱਥੇ ਇਨਵੈਸਟਮੈਂਟ ਦੀ ਗੱਲ ਆਉਂਦੀ ਹੈ, ਯੂ ਨੋ ਇਫ ਵਰ ਲੁਕਿੰਗ ਐਟ ਦ ਫਿਊਚਰ, ਰਾਈਟ, ਕਿ ਲੋਕਾਂ ਨੂੰ ਕਿਸ ਤਰ੍ਹਾਂ ਕੀ ਨਵਾਂ ਪਰਸਪੈਕਟਿਵ ਅਪਣਾਉਣਾ ਚਾਹੀਦਾ ਹੈ ਆਪਣੀ ਵੈਲਥ ਨੂੰ ਲੈ ਕੇ, ਆਪਣੇ ਪੈਸੇ ਨੂੰ ਲੈ ਕੇ, ਇਨਵੈਸਟਮੈਂਟਸ ਨੂੰ ਲੈ ਕੇ, ਆਫਟਰ ਯੂ ਨੋ ਹੈਵਿੰਗ ਲਿਵਡ ਥਰੂ 2020, ਰਾਈਟ। ਸੋ ਆਈ ਵਾਂਟ ਟੂ ਕੀਪ ਟਾਕਿੰਗ ਅਬਾਊਟ ਦੈਟ। ਇੱਥੇ ਇੱਕ ਹੋਰ ਛੋਟੀ ਜਿਹੀ ਬ੍ਰੇਕ ਲਈ ਸਾਨੂੰ ਰੁਕਣਾ ਪੈ ਰਿਹਾ, ਤੁਸੀਂ ਇਸ ਤਰ੍ਹਾਂ ਸਾਡੇ ਨਾਲ ਜੁੜੇ ਰਹੋ। ਵਿਊਅਰਸ, ਤੁਸੀਂ ਵੀ ਸਾਡੇ ਨਾਲ ਜੁੜੇ ਰਹੋ, ਮਿਲਦੇ ਹਾਂ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਇੱਕ ਵਾਰੀ ਫਿਰ ਸਾਰਿਆਂ ਦਾ ਸਵਾਗਤ ਹੈ, ਖਾਸ ਸਵਾਗਤ ਸਾਡੀ ਮਿਡ ਵੈਸਟ, ਸਾਡੀ ਇੰਡੀਅਨੈਪਲਿਸ ਆਡੀਅੰਸ ਨੂੰ। ਅੱਜ ਸ਼ਾਮ ਦਾ ਪ੍ਰੋਗਰਾਮ ਹੋ ਰਿਹਾ ਹੈ ਬੈਨ ਸਿੰਘ ਬਸ਼ਲ ਜੀ ਦੇ ਨਾਲ। ਇੱਕ ਵਾਰੀ ਫਿਰ ਤੁਹਾਡਾ ਸਵਾਗਤ ਪ੍ਰੋਗਰਾਮ ਦੇ ਵਿੱਚ। ਸਰ, ਤੁਸੀਂ ਨਾ ਕਿ ਇੱਕ ਕਮਿਊਨਿਟੀ ਦੇ ਐਕਟਿਵ ਪਾਰਟੀਸੀਪੈਂਟ, ਸਾਡੀ ਸੱਭਿਆਚਾਰ ਨੂੰ ਅਤੇ ਵੱਖ ਵੱਖ ਇਨੀਸ਼ੀਏਟਿਵਸ ਨੂੰ ਅੱਗੇ ਲੈ ਕੇ ਜਾ ਰਹੇ ਹੋ, ਪ੍ਰੋਫੈਸਰ ਨਿਰੰਜਨ ਸਿੰਘ ਟੀਸੀ ਜੀ ਦੀ ਲੈਗੇਸੀ ਨੂੰ ਅੱਗੇ ਲੈ ਕੇ ਜਾ ਰਹੇ ਹੋ, ਬਟ ਜਿੱਥੇ ਬਿਜ਼ਨਸ ਦੀ ਗੱਲ ਆਉਂਦੀ ਹੈ, ਤੁਸੀਂ ਬਹੁਤ ਹੀ ਮਲਟੀ ਫੈਸਿਟਿਡ ਇੱਕ ਆਪਣੀ ਪ੍ਰੈਜੈਂਸ ਬਣਾਈ ਹੈ, ਅਤੇ ਉਹਦਾ ਬੈਨੀਫਿਟ ਸਾਡੇ ਵਿਊਅਰਸ ਨੂੰ ਹੋ ਸਕਦਾ ਹੈ ਵੱਖ ਵੱਖ ਏਰੀਆਜ਼ ਦੇ ਵਿੱਚ, ਖਾਸ ਕਰਕੇ ਜਿੱਥੇ ਰੀਅਲ ਇਸਟੇਟ ਦੀ ਗੱਲ ਆਉਂਦੀ ਹੈ। ਇਹ ਲਾਈਵ ਪ੍ਰੋਗਰਾਮ ਹੈ ਅਤੇ ਕਾਲਰਸ ਸਾਡੇ ਨਾਲ ਜੁੜ ਚੁੱਕੇ ਹੈ, ਉਹਨਾਂ ਦੇ ਵੀ ਵਿਚਾਰ ਸੁਣ ਲੈਂਦੇ ਹਾਂ। ਸਤਿ ਸ਼੍ਰੀ ਅਕਾਲ, ਤੁਸੀਂ ਔਨ ਏਅਰ ਹੋ। ਹੈਲੋ, ਹਾਂਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ? ਹਾਂਜੀ, ਮੈਂ ਅਮਰਿੰਦਰ ਸੋਢੀ ਇੰਡੀਆਨਾਪੋਲਿਸ ਇੰਡੀਆਨਾ ਤੋਂ ਬੋਲ ਰਿਹਾ। ਸਤਿ ਸ਼੍ਰੀ ਅਕਾਲ ਸੋਢੀ ਜੀ, ਇੰਡੀਆਨਾਪੋਲਿਸ ਤੋਂ ਤੁਹਾਡਾ ਪ੍ਰੋਗਰਾਮ ਦੇ ਵਿੱਚ ਸਵਾਗਤ, ਤੁਸੀਂ ਲਾਈਵ ਔਨ ਏਅਰ ਹੋ, ਕੀ ਕਹਿਣਾ ਚਾਹੋਗੇ? ਥੈਂਕ ਯੂ ਜੀ, ਥੈਂਕ ਯੂ। ਬੈਨ ਸਿੰਘ ਬਾਸ਼ਲ ਭਾਜੀ ਦਾ ਅੱਜ ਆ ਰਿਹਾ ਸੀਗਾ ਲਾਈਵ ਸ਼ੋ, ਦੇਖ ਕੇ ਮੇਰਾ ਜੀ ਕੀਤਾ ਕਾਲ ਕਰਾਂ ਜੀ। ਤੋਂ ਐਕਚੁਅਲੀ ਉਹ ਜਾਣ ਪਹਿਚਾਣ ਉਹਨਾਂ ਦੀ ਆਪਣੇ ਆਪ ਚ ਪਹਿਚਾਣ ਹੈ, ਉਹ ਕਿਸੇ ਇਸ ਚੀਜ਼ ਦੇ ਮਤਾਜ ਨਹੀਂ, ਉਹ ਬਿਲਕੁਲ ਜਾਣੇ ਪਛਾਣੇ ਚਿਹਰੇ ਇੱਥੇ ਦੇ ਜੀ। ਤੇ ਅਸੀਂ, ਮੈਂ 2005 ਚ ਇੰਡੀਆਨਾਪੋਲਿਸ ਆਇਆ ਸੀ ਤੇ ਭਾਜੀ ਉਹਨਾਂ 2007 ਚ ਮਿਲਿਆ ਸੀ ਜੀ। ਉਦੋਂ ਤੋਂ ਲੈ ਕੇ ਇਹਨਾਂ ਦੀ ਬਹੁਤ ਵੱਡੀ ਦੇਣ ਹੈ ਕਮਿਊਨਿਟੀ ਚ, ਇਮੀਗ੍ਰੇਸ਼ਨ ਸਰਵਿਸ ਤੋਂ ਲੈ ਕੇ, ਪਾਸਪੋਰਟ ਤੋਂ ਲੈ ਕੇ, ਟਰੈਕਿੰਗ ਦੇ ਹਰ ਤਰ੍ਹਾਂ ਦੀ ਪਰਮਿਟਿੰਗ ਤੋਂ ਲੈ ਕੇ, ਸਾਡੇ ਪੰਜਾਬੀਆਂ ਚ ਟਰੈਕਿੰਗ ਸਕਸੈਸ ਹੁੰਦਾ ਕਿ ਇਹ ਬਹੁਤ ਵੱਡਾ ਇਹਨਾਂ ਦਾ ਹੱਥ ਆ ਜੀ। ਐਨੀ ਟਾਈਮ ਸ਼ਾਮ ਨੂੰ ਮੈਂ ਇਹਨਾਂ ਦੇ ਨਾਲ, ਆਈ ਰਿਮੈਂਬਰ ਇਨ 2011-12 ਰਾਤ ਨੂੰ 10 ਵਜੇ ਤੱਕ ਵੀ ਖੁੱਲੇ ਹੁੰਦੇ ਸੀ। ਵਾਓ। ਔਰ ਕਿਸੇ ਨੂੰ ਨੋਟਰਾਈਜ਼ ਕਰਨੀ, ਉਹਨਾਂ ਕਹਿਣਾ ਬੁਲਾ ਕੇ, ਰੱਬ ਦੀ, ਭਗਵਾਨ ਦੀ ਕਿਰਪਾ ਦੇ ਨਾਲ ਉਹਨਾਂ ਤੇ ਵੀ ਬੜੀ ਇਸ ਚੀਜ਼ ਦੀ ਕਿਰਪਾ ਆ ਜੀ ਜੀ। ਔਰ ਸੋਢੀ ਜੀ ਤੁਸੀਂ, ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਬਸ਼ਲ ਜੀ ਦੇ ਚਿਹਰੇ 'ਤੇ ਕਿੰਨੀ ਵੱਡੀ ਸਮਾਈਲ ਹੈ ਤੁਹਾਡੇ ਕਮੈਂਟ ਸੁਣ ਕੇ। ਮੈਨੂੰ ਉਹਨਾਂ ਨੂੰ ਥੋੜ੍ਹੀ ਜਿਹੀ ਸ਼ਰਮ ਵੀ ਮਹਿਸੂਸ ਹੋ ਰਹੀ ਹੈ ਕਿ ਕਿੰਨੀ ਤਾਰੀਫਾਂ ਹੋ ਰਹੀਆਂ, ਬਟ ਇਟ ਸੀਮਸ ਵੈਲ ਡਿਜ਼ਰਵਡ। ਅਤੇ ਜਿਸ ਤਰ੍ਹਾਂ ਇਹਨਾਂ ਨੇ ਕਿਹਾ ਕਿ ਇਹ ਆਪਣੇ ਕਸਟਮਰ ਪਰਿਵਾਰ ਦੀ ਤਰ੍ਹਾਂ ਟ੍ਰੀਟ ਕਰਦੇ ਆ, ਆਈ ਕੈਨ ਸੀ ਦੈਟ ਨਾਓ ਕਿ ਕਿੰਨੀ ਸੱਚਾਈ ਹੈਗੀ ਉਸ ਸਟੇਟਮੈਂਟ ਦੇ ਵਿੱਚ। ਸੋ ਥੈਂਕ ਯੂ ਸੋ ਮਚ ਸੋਢੀ ਜੀ। ਹਾਂਜੀ,
ਇਹਦੇ ਵਿੱਚ ਮੈਂ ਤੁਹਾਨੂੰ ਦੱਸਦਾ ਇੱਕ ਇੰਸੀਡੈਂਟ ਸੀ ਕਿਤੇ ਇਹ ਪ੍ਰੋਪਰਟੀ ਲੈਣ ਗਏ ਸੀ ਤੇ ਉੱਥੇ ਇਹਨਾਂ ਦੇ ਕਿਸੇ ਕਲਾਇੰਟ ਨੇ ਕਿਹਾ ਕਿ ਮੈਂ ਪ੍ਰੋਪਰਟੀ ਦੇਖਣੀ ਹੈ ਤੇ ਭਾਜੀ ਨੇ ਕਹਿੰਦੇ ਕਿ ਨਹੀਂ ਤੇ ਕਲਾਇੰਟ ਨੇ ਕਹਿ ਦਿੱਤਾ ਹੁਣ ਇਸ ਦੀ ਹੈ ਪ੍ਰੋਪਰਟੀ ਹੋਰ ਨਹੀਂ ਕੋਈ ਆਪਾਂ ਨਹੀਂ ਲੈ ਸਕਦੇ ਅੱਛਾ ਉਹ ਇੰਨੀ ਡੈਡੀਕੇਟ ਰਹਿੰਦੇ ਨੇ ਆਪਣੇ ਕਲਾਇੰਟ ਨਾਲ ਵਾਓ ਆਲਸੋ ਇਹਨਾਂ ਦਾ ਹੁਣ ਨਵੇਂ ਬਿਜ਼ਨਸ ਵੀ ਪਲਾਂਗਾ ਪੱਟੀਆਂ ਇਹਨਾਂ ਨੇ ਸੈਲਫ ਸਟੋਰੇਜ ਦਾ ਸ਼ੁਰੂ ਕੀਤਾ ਆ ਜੀ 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 ਦੇ ਡੂਇੰਗ ਲਾਟ ਲਾਟ ਥੈਂਕ ਯੂ ਸੋ ਮਚ ਇਹਨਾਂ ਦੀ ਕਮਿਊਨਿਟੀ ਨੂੰ ਬਹੁਤ ਸਾਰੀਆਂ ਸਰਵਿਸ ਨੇ ਆਫ ਕੋਰਸ ਥੈਂਕ ਯੂ ਤੁਹਾਡੀ ਕਾਲ ਲਈ ਸੋਡੀ ਜੀ ਵੀ ਆਲਵੇਜ਼ ਅਪਰੀਸ਼ੀਏਟ ਕਿ ਜਦੋਂ ਸਾਡੇ ਵਿਊਅਰ ਸਾਡੇ ਨਾਲ ਜੁੜ ਕੇ ਖਾਸ ਕਰਕੇ ਸਾਡੇ ਗੈਸਟਸ ਦੀ ਯੂ ਨੋ ਹੋਰ ਐਕਸਪੀਰੀਅੰਸਿਸ ਉਹਨਾਂ ਦੇ ਨਾਲ ਸ਼ੇਅਰ ਕਰਦੇ ਆ ਰਾਈਟ ਸੋ ਆਮ ਰੀਅਲੀ ਗਲੈਡ ਐਂਡ ਆਈ ਥਿੰਕ ਜਿਸ ਤਰ੍ਹਾਂ ਸੋਡੀ ਜੀ ਨੇ ਕਿਹਾ ਤੁਹਾਡੀ ਕਮਿਊਨਿਟੀ ਦੇ ਵਿੱਚ ਯੂ ਨੋ ਬਹੁਤ ਵੱਡੀ ਪ੍ਰੈਜੈਂਸ ਹੈ ਸੋ ਆਮ ਗਲੈਡ ਕਿ ਤੁਸੀਂ ਅੱਜ ਟੀ ਵੀ 'ਤੇ ਸਾਡੇ ਨਾਲ ਜੁੜ ਕੇ ਸਾਰਿਆਂ ਨਾਲ ਯੂ ਨੋ ਇਹ ਚੀਜ਼ਾਂ ਕੁਛ ਸ਼ੇਅਰ ਕਰ ਰਹੇ ਹੋ ਯੂ ਨੋ ਸਾਡੀ ਗੱਲ ਜ਼ਿਆਦਾ ਬੁੱਲ ਗਏ ਮਤਲਬ ਮੇਰਾ ਖਿਆਲ ਹੈ ਕਿ ਮੈਂ ਇੰਨੀ ਉਹਦੇ ਮਹਤਾਜ ਨਹੀਂ ਸੀਗਾ ਲੇਕਿਨ ਮਤਲਬ ਹੀ ਸੈਡ ਅ ਲਿਟਲ ਬਿਟ ਟੂ ਮਚ ਨਹੀਂ ਨਹੀਂ ਪਲੀਜ਼ ਕਮ ਔਨ ਸਾਡੀ ਸੀਨੀਅਰ ਸਿਟੀਜ਼ਨ ਸੋਸਾਇਟੀ ਦੇ ਨਵੇਂ ਚੇਅਰਮੈਨ ਵੀ ਹੈ ਅੱਛਾ ਜੀ ਵਾਓ ਵੰਡਰਫੁਲ ਫਿਰ ਤਾਂ ਸੋਡੀ ਜੀ ਤੁਹਾਡਾ ਪ੍ਰੋਗਰਾਮ ਦੇ ਵਿੱਚ ਇੱਕ ਵਾਰੀ ਫਿਰ ਸਵਾਗਤ ਐਂਡ ਇਹ ਸੀਨੀਅਰ ਸਿਟੀਜ਼ਨ ਸੋਸਾਇਟੀ ਸਾਡੇ ਵੀ ਦਿਲ ਦੇ ਬਹੁਤ ਕਰੀਬ ਹੈ ਐਂਡ ਯੂ ਨੋ ਵੀ ਵਾਂਟ ਟੂ ਮੇਕ ਸ਼ੋਰ ਕਿ ਇਹ ਹਮੇਸ਼ਾ ਕਾਇਮ ਰਹੇ ਹੋਰ ਵਧੇ ਅਤੇ ਵੱਧ ਚੜ ਕੇ ਕਮਿਊਨਿਟੀ ਦੀ ਸੇਵਾ ਕਰੇ ਸੋ ਆਮ ਰੀਅਲੀ ਗਲੈਡ ਕਿ ਤੁਸੀਂ ਜੁਆਇਨ ਕੀਤਾ ਪ੍ਰੋਗਰਾਮ ਦੇ ਵਿੱਚ ਬੈਨ ਜੀ ਆਈ ਵਾਂਟ ਟੂ ਕਮ ਬੈਕ ਇਹ ਜੋ ਰੀਅਲ ਇਸਟੇਟ ਦੀ ਸਾਡੀ ਗੱਲ ਹੋ ਰਹੀ ਹੈ ਰਾਈਟ ਕੋਵਿਡ ਕਰਕੇ ਇਨਵੈਸਟਮੈਂਟਸ ਲੋਕਾਂ ਦੇ ਫਾਈਨੈਂਸਿਸ ਸਾਰੀ ਚੀਜ਼ਾਂ ਦੇ ਵਿੱਚ ਬਹੁਤ ਹਲਚਲ ਆਈ ਹੈ ਮੈਂ ਕਹਾਂਗੀ ਐਕਚੁਲੀ ਹਲਚਲ ਤਾਂ ਇਟ ਵੁੱਡ ਬੀ ਐਨ ਅੰਡਰਸਟੇਟਮੈਂਟ ਇਟ ਵਾਜ਼ ਲਾਈਕ ਐਨ ਅਰਥਕੁਏਕ ਹੈ ਨਾ ਪਿਛਲੇ ਪੂਰੇ ਸਾਲ ਦੇ ਵਿੱਚ ਕਿਸ ਤਰ੍ਹਾਂ ਲੋਕਾਂ ਦੇ ਫਾਈਨੈਂਸਿਸ ਉਹਨਾਂ ਦੀ ਫਾਈਨੈਂਸ ਅਤੇ ਆਪਣੀ ਵੈਲਥ ਦੇ ਬਾਰੇ ਸੋਚਣ ਦਾ ਹੁਣ ਪਰਸਪੈਕਟਿਵ ਚੇਂਜ ਹੋਇਆ ਬਟ ਤੁਹਾਡਾ ਇਹ ਮੰਨਣਾ ਹੈ ਕਿ ਰੀਅਲ ਇਸਟੇਟ ਖਾਸ ਕਰਕੇ ਇਨਵੈਸਟਮੈਂਟ ਪ੍ਰੋਪਰਟੀਜ਼ ਦੇ ਵਿੱਚ ਇੱਕ ਯੂਨੀਕ ਓਪਰਚੁਨਿਟੀ ਪ੍ਰਜੈਂਟ ਹੋ ਰਹੀ ਹੈ ਸਪੈਸ਼ਲੀ ਇੰਡੀਅਨਐਪਲਿਸ ਦੇ ਵਿੱਚ ਸੋ ਇਹਦੇ ਬਾਰੇ ਸਾਨੂੰ ਦੱਸੋ ਕਿ ਅਗਰ ਕੋਈ ਇਸ ਪਾਸੇ ਸੋਚ ਰਿਹਾ ਹੈ ਯੂ ਨੋ ਇੰਡੀਅਨਐਪਲਿਸ ਕਿਸ ਤਰ੍ਹਾਂ ਦੀ ਓਪਰਚੁਨਿਟੀਜ਼ ਉਹਨਾਂ ਲਈ ਪ੍ਰੋਵਾਈਡ ਕਰ ਸਕਦਾ ਹੈ ਦੇਖੋ ਇੰਡੀਅਨਐਪਲਿਸ ਜਿਹੜਾ ਹੈ ਸਪੈਸ਼ਲੀ ਸਟੇਟ ਆਫ ਇੰਡੀਆ ਨੂੰ ਦਾ ਹੋਲ ਸਟੇਟ ਆਫ ਇੰਡੀਆ ਨੂੰ ਇਹਦੇ ਵਿੱਚ ਰੈਂਟਲ ਰੀਅਲ ਸਟੇਟ ਦੇ ਵਿੱਚ ਬਹੁਤ ਵਧੀਆ ਅਪਰਚੁਨਿਟੀ ਹੈ ਜਿਹੜੀ ਰੀਅਲ ਸਟੇਟ ਹੈ ਅਜੇ ਵੀ ਈਵਨ ਦੋ ਮਤਲਬ ਕੁਛ ਪਿਛਲੇ ਸਾਲਾਂ ਦੇ ਵਿੱਚ ਕਾਫੀ ਉੱਪਰ ਚਲੀ ਗਈ ਹੈ ਅਜੇ ਵੀ ਇਫ ਯੂ ਕੰਪੇਅਰ ਇਟ ਟੂ ਦਾ ਅਦਰ ਸਟੇਟਸ ਇਫ ਯੂ ਕੰਪੇਅਰ ਟੂ ਦਾ ਅਦਰ ਬਿਗ ਸਿਟੀਜ਼ ਇਜ਼ ਸਟਿਲ ਅੰਡਰ ਵੈਲਿਊਡ ਇਨ ਮਾਈ ਓਪੀਨੀਅਨ ਇਟਸ ਨਾਟ ਇਨ ਮਾਈ ਓਪੀਨੀਅਨ ਈਵਨ ਮੀਨ ਆਈ ਹਰਡ ਵਨ ਟਾਈਮ ਦ ਬਾਰਨ ਬਫੇ ਸੈਡ ਦੈਟ ਰੀਅਲ ਸਟੇਟ ਇਨ ਇੰਡੀਅਨਐਪਲਿਸ ਇਜ਼ ਅੰਡਰ ਵੈਲਿਊਡ Since then, actually, a lot of investors from other states are coming and investing over here. And second is that for the landlords, especially, to buy and keep the rental property over here is easier than other states. Hmm. Compared to, let's say, about Chicago or New Jersey or New York, I have seen, I have heard actually a lot of horror stories about landlord, you know, you cannot evict a person. Yeah. Yep. He's not paying rent. Over here, right before COVID, it only took us like 12 to 15 days to evict somebody if they don't want to pay rent. Wow. And just because of COVID now, it's becoming a little bit difficult, but I think it's going to go back to normal. Hanji. I think a lot of those temporary measures enact kite gaye. ਰਾਈਟ ਸੋ ਇਸ ਚੀਜ਼ ਬਾਰੇ ਮੈਂ ਥੋੜ੍ਹਾ ਜਿਹਾ ਹੋਰ ਯੂ ਨੋ ਤੁਹਾਡੇ ਤੋਂ ਇਨਫੋਰਮੇਸ਼ਨ ਲੈਣਾ ਚਾਹੁੰਦੀ ਹਾਂ ਬਿਕੋਜ਼ ਯੂ ਨੋ ਜਦੋਂ ਕੋਈ ਨਵੇਂ ਨਵੇਂ ਸੋਚਦਾ ਹੈ ਕਿ ਹਾਂ ਮੈਂ ਇਨਵੈਸਟਮੈਂਟ ਪ੍ਰੋਪਰਟੀ ਪਾਉਣੀ ਹੈ ਰਾਈਟ ਦ ਲਾਸਟ ਥਿੰਗ ਜੋ ਉਹਨਾਂ ਨੂੰ ਯੂ ਨੋ ਲਾਈਕ ਦੇਰ ਸੋ ਮੈਨੀ ਥਿੰਗਸ ਫਰੋਮ ਅ ਬਿਜ਼ਨਸ ਪਰਸਪੈਕਟਿਵ ਦੈਟ ਯੂ ਹੈਵ ਟੂ ਕੰਸਿਡਰ ਦੈਟ ਸਮਟਾਈਮਸ ਤੁਸੀਂ ਉਹ ਵਰਸਟ ਕੇਸ ਸਿਨੈਰੀਓ ਬਾਰੇ ਨਹੀਂ ਸੋਚਦੇ ਕਿ ਵਰਸਟ ਕੇਸ ਸਿਨੈਰੀਓ ਤੁਹਾਡਾ ਕੋਈ ਮਾੜਾ ਟੈਨੈਂਟ ਆ ਜਾਏ ਹੈ ਨਾ ਬਟ ਹਾਊ ਮੱਚ ਤੁਹਾਡੇ ਐਕਸਪੀਰੀਅੰਸ ਦੇ ਵਿੱਚ ਤਜੁਰਬੇ ਦੇ ਵਿੱਚ ਕਿੰਨੀ ਕੁ ਉਹ ਪ੍ਰੋਬਲਮ ਪ੍ਰਜੈਂਟ ਕਰ ਸਕਦਾ ਹੈ ਇਨ ਅ ਸਿਚੁਏਸ਼ਨ ਐਂਡ ਉਹ ਚੀਜ਼ ਯੂਅਰ ਸੇਇੰਗ ਕਿ ਇੰਡੀਅਨਐਪਲਿਸ ਦੇ ਵਿੱਚ ਬਹੁਤ ਇੱਕ ਛੋਟੀ ਜਿਹੀ ਪ੍ਰੋਬਲਮ ਹੈਗੀ ਇਟਸ ਨਾਟ ਈਵਨ ਦੈਟ ਬਿਗ ਆ ਪ੍ਰੋਬਲਮ ਬਿਕੋਜ਼ ਆਫ ਦੀਸ ਲਾਜ਼ ਬਟ ਫਰ ਸਮਨ ਹੂ ਹੈਜ਼ਨਟ ਡਨ ਦਿਸ ਜੋ ਜਿਨ੍ਹਾਂ ਨੇ ਨਹੀਂ ਇਨਵੈਸਟਮੈਂਟ ਪ੍ਰੋਪਰਟੀ ਪਾਈ ਉਹਨਾਂ ਨੂੰ ਤੁਸੀਂ ਕੀ ਦੱਸ ਸਕਦੇ ਹੋ ਕਿ ਇੱਕ ਮਾੜੇ ਟੈਨੈਂਟ ਕਰਕੇ ਉਹਨਾਂ ਨੂੰ ਕਿਸ ਤਰ੍ਹਾਂ ਦੀ ਸਿਰਦਰਦੀ ਆ ਸਕਦੀ ਹੈ ਇਸ ਬਿਜ਼ਨਸ ਮਾਡਲ ਦੇ ਵਿੱਚ
ਦੇਖੋ ਮੇਰਾ ਮੈਂ ਆਮ ਕਰਕੇ ਆਪਣੇ ਜਿੰਨੇ ਵੀ ਫਰੈਂਡ ਹੈਗੇ ਆ ਮੇਰੇ ਕਲਾਇੰਟਸ ਹੈਗੇ ਆ ਸਾਰਿਆਂ ਨੂੰ ਇੱਕ ਗੱਲ ਜ਼ਰੂਰ ਕਹਿੰਦਾ ਹੁੰਦਾ ਕਿ ਜੇ ਕੋਈ ਮਾੜਾ ਟੈਨੈਂਟ ਵੀ ਆ ਜਾਏਗਾ ਤੁਹਾਡੇ ਕੋਲ ਤਾਂ ਇੱਕ ਪੰਜਾਬੀ ਦੀ ਕਹਾਵਤ ਹੈ ਜੇ ਕੁੱਤਾ ਕਪਾਹ ਦੇ ਖੇਤ 'ਚੋਂ ਲੰਘ ਜਾਏ ਤਾਂ ਰਜਾਈ ਤਾਂ ਨਹੀਂ ਭਰਾ ਕੇ ਲਿਜਾਣ ਲੱਗਾ ਤੁਹਾਡੀ ਪ੍ਰੋਪਰਟੀ ਤਾਂ ਉੱਥੇ ਪਈ ਹੈ ਜੀ ਨੁਕਸਾਨ ਕਰ ਜਾਏਗਾ ਇੱਕ ਅੱਧਾ ਟੈਨੈਂਟ ਤੁਹਾਡਾ ਨੁਕਸਾਨ ਕਰ ਵੀ ਗਿਆ ਤਾਂ ਕੁਛ ਨਹੀਂ ਹੁੰਦਾ ਮਤਲਬ ਇਟਸ ਪਾਰਟ ਆਫ ਡੂਇੰਗ ਬਿਜ਼ਨਸ ਮਤਲਬ ਇਹ ਨਹੀਂ ਹੈ ਕਿ ਕਿਸੇ ਨੇ ਨੁਕਸਾਨ ਤੁਹਾਡਾ ਨਹੀਂ ਕਰਨਾ ਸਾਡਾ ਵੀ ਹੋਇਆ ਕਈ ਵਾਰ ਹੋਇਆ ਲੇਕਿਨ ਓਵਰਆਲ ਵੀ ਹੈ ਮਤਲਬ ਯੂ ਹੈਵ ਲੋਟ ਆਫ ਗੁੱਡ ਟੈਨੈਂਟਸ ਦੇ ਪੇ ਔਨ ਟਾਈਮ ਅਤੇ ਕੋਈ ਨੁਕਸਾਨ ਕਰਕੇ ਨਹੀਂ ਜਾਂਦੇ ਐਂਡ ਓਵਰਆਲ ਦਿਸ ਇਜ਼ ਮਤਲਬ ਜਿਹੜੀ ਇੰਡੀਅਨਐਪਲਿਸ ਦੇ ਵਿੱਚ ਰੈਂਟਲ ਪ੍ਰੋਪਰਟੀ ਦਾ ਬਿਜ਼ਨਸ ਆਈ ਥਿੰਕ ਇਜ਼ ਬੈਟਰ ਦੈਨ ਐਨੀਵੇਅਰ ਐਲਸ You know, I'm glad you made that distinction, right? Because I think ek pretty well understood cheez hai ki you know, worst case scenario, at least sanu pata hai ki is country da legal system bahut strong hai. Ki agar tonu koi eho ji issue aandi hai ki tusi legal system te count kar sakde ho, at least that tusi apna case ta rakh sakde ho, justice di hope ta hai ki. But jo tusi keh rahe ho, oh eh hai ki country da legal system is very strong, well and good. But Indiana de vich, khas karke Indianapolis de vich, oh legal system, landlords de favor de vich, hor mazboot hai. ਕਿ ਅਗਰ ਤੁਸੀਂ ਉਸ ਪਾਸੇ ਬਿਜ਼ਨਸ ਪਾ ਰਹੇ ਹੋ ਕਿ ਤੁਹਾਨੂੰ ਲੀਗਲ ਸਿਸਟਮ ਦੀ ਹੋਰ ਵੀ ਜ਼ਿਆਦਾ ਸਹੂਲਤ ਹੈਗੀ ਬੈਨੀਫਿਟ ਹੈ ਉਹ ਤੁਹਾਡੇ ਸਾਈਡ 'ਤੇ ਇਹ ਲਾਜ਼ ਬਣੇ ਹੋਏ ਹੈ ਆਈ ਵਾਂਟ ਟੂ ਆਸਕ ਯੂ ਮੋਰ ਅਬਾਊਟ ਵੈਨ ਇਜ਼ ਅ ਗੁੱਡ ਟਾਈਮ ਟੂ ਇਨਵੈਸਟ ਕਮਰਸ਼ੀਅਲ ਰੈਜ਼ੀਡੈਂਸ਼ੀਅਲ ਇੱਕ ਹੋਰ ਕਮਰਸ਼ੀਅਲ ਬ੍ਰੇਕ ਲਈ ਸਾਨੂੰ ਇੱਥੇ ਰੁਕਣਾ ਪੈ ਰਿਹਾ ਤੁਸੀਂ ਕਿੱਥੇ ਨਾ ਜਾਓ ਵਿਊਅਰਸ ਕਾਲਰਸ ਤੁਹਾਡੇ ਨਾਲ ਵੀ ਗੱਲ ਕਰਾਂਗੇ ਬ੍ਰੇਕ ਤੋਂ ਉਸ ਪਾਰ ਬ੍ਰੇਕ ਤੋਂ ਬਾਅਦ ਸਾਹਿਬ ਦਾ ਸਵਾਗਤ ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਅੱਜ ਦਾ ਮੁੱਦਾ ਜਸ ਪੰਜਾਬੀ 'ਤੇ ਤੁਹਾਡੇ ਨਾਲ ਸਾਡੇ ਨਾਲ ਇੰਡੀਅਨਐਪਲਿਸ ਤੋਂ ਜੁੜੇ ਹਨ ਬੈਨ ਸਿੰਘ ਬਸ਼ਲ ਜੀ ਇੱਕ ਵਾਰੀ ਫਿਰ ਉਹਨਾਂ ਦਾ ਸਵਾਗਤ ਬੈਨ ਜੀ ਰੀਅਲ ਇਸਟੇਟ ਦੀ ਗੱਲ ਹੋ ਰਹੀ ਹੈ ਇੰਡੀਅਨਐਪਲਿਸ ਦੀ ਗੱਲ ਹੋ ਰਹੀ ਹੈ ਉੱਥੇ ਦੀ ਗਰੋਇੰਗ ਸਟੈਡਲੀ ਗਰੋਇੰਗ ਕਮਿਊਨਿਟੀ ਦੀ ਗੱਲ ਹੋ ਰਹੀ ਹੈ ਆਮ ਸੋ ਗਲੈਡ ਤੁਸੀਂ ਇਹ ਸਾਰੀ ਜਾਣਕਾਰੀਆਂ ਸਾਡੇ ਨਾਲ ਸ਼ੇਅਰ ਕਰ ਰਹੇ ਹੋ ਕਾਲਰਸ ਵੀ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ ਹਾਂ ਸਤਿ ਸ਼੍ਰੀ ਅਕਾਲ ਤੁਸੀਂ ਔਨਅਰ ਹੋ ਹਾਂਜੀ ਸਤਿ ਸ਼੍ਰੀ ਅਕਾਲ ਅਸ਼ਮਿਤਾ ਜੀ ਮੈਂ ਓਕਲਾਹੋਮਾ ਦੇ ਟਲਸਾ ਸ਼ਹਿਰ ਵਿੱਚੋਂ ਗੁਰਦੀਪ ਸਿੰਘ ਸੰਦਰ ਬੋਲਦਾ ਜੀ ਸਤਿ ਸ਼੍ਰੀ ਅਕਾਲ ਸੰਦਰ ਜੀ ਕਿੰਨੀ ਚੇਰ ਹੋ ਗਈ ਹੈ ਤੁਹਾਡੀ ਆਵਾਜ਼ ਨਹੀਂ ਸੁਣੀ ਵੈਲਕਮ ਬੈਕ ਗੁੱਡ ਟੂ ਹੀਅਰ ਫਰਮ ਯੂ ਐਜ਼ ਆਲਵੇਜ਼ ਸਰ ਕੀ ਕਹਿਣਾ ਚਾਹੋਗੇ ਮੈਂ ਮਿਸਟਰ ਬੈਨ ਸਿੰਘ ਜੀ ਨੂੰ ਇੱਕ ਪ੍ਰਸ਼ਨ ਪੁੱਛਣਾ ਚਾਹੁੰਦਾ ਮੈਂ ਇਸ ਟਲਸਾ ਸ਼ਹਿਰ ਵਿੱਚ ਓਕਲਾਹੋਮਾ ਦਾ ਨੰਬਰ 2 ਸਿਟੀ ਹੈ ਹਾਂਜੀ ਪਰ ਇੱਥੇ ਸਾਡੇ ਪੰਜਾਬੀ ਕਮਿਊਨਿਟੀ ਸਿਰਫ 16-17 ਫੈਮਿਲੀ ਹੈ ਤੇ ਗੁਰਦੁਆਰਾ ਸਾਹਿਬ ਨਹੀਂ ਹੈ ਮੈਂ 23 ਸਾਲ ਤੋਂ ਇਸੇ ਸ਼ਹਿਰ ਵਿੱਚ ਰਹਿ ਰਿਹਾ ਹੁਣ ਬਹੁਤ ਬੁਢਾਪਾ ਹੋ ਗਿਆ 68 ਸਾਲ ਦਾ ਹੋ ਗਿਆ ਤੇ ਹੁਣ ਦਿਲ ਕਰਦਾ ਕਿ ਪੰਜਾਬੀ ਕਮਿਊਨਿਟੀ ਦੇ ਵਿੱਚ ਰਹਾਂ ਤੇ ਗੁਰਦੁਆਰਾ ਸਾਹਿਬ ਮੇਰੇ ਨਜ਼ਦੀਕ ਹੋਵੇ ਜਿੱਥੇ ਮੈਂ ਸੁਬਹ ਸ਼ਾਮ ਜਾ ਸਕਾਂ ਤੇ ਆਪਣੀ ਰਿਟਾਇਰਮੈਂਟ ਨੂੰ ਇੰਜੋਏ ਕਰਾਂ ਤੇ ਇੱਥੇ ਗੁਰਦੁਆਰਾ ਸਾਹਿਬ ਨਾ ਹੋਣ ਕਰਕੇ ਹੁਣ ਮੈਂ ਬੋਰਿੰਗ ਫੀਲ ਕਰਦਾ 23 ਸਾਲ ਤੋਂ ਕੋਈ ਪੰਜਾਬੀ ਕਮਿਊਨਿਟੀ ਨਹੀਂ ਕੋਈ ਇੱਕਾ ਦੁੱਕਾ ਵੀ ਨਹੀਂ ਲੱਭਦਾ ਕਿਸੇ ਸਟੋਰ 'ਤੇ ਪੰਜਾਬੀ ਤੇ ਬਹੁਤ ਬੁਰਾ ਜਿਹਾ ਲੱਗਦਾ ਆ ਹੁਣ ਜਦੋਂ ਕਿ ਕੰਮ ਨਹੀਂ ਕੋਈ ਕਰ ਰਹੇ ਤੇ ਵਿਹਲੇ ਹਾਂ ਤੇ ਹੁਣ ਜ਼ਰੂਰੀ ਕਮਿਊਨਿਟੀ ਨੂੰ ਮਿਸ ਕਰਦਾ ਹਾਂ ਬਹੁਤ ਜ਼ਿਆਦਾ ਤੇ ਮੈਂ ਇਹਨਾਂ ਭਾਅ ਜੀ ਨੂੰ ਛੋਟੇ ਬੱਚੇ ਨੂੰ ਫੋਨ ਵੀ ਕਰਾਂਗਾ ਤੇ ਪੁੱਛਾਂਗਾ ਇਹਨਾਂ ਦਾ ਮੈਂ ਨੰਬਰ ਨੋਟ ਕੀਤਾ ਜੇ ਉੱਥੇ ਗੁਰਦੁਆਰਾ ਸਾਹਿਬ ਦੇ ਚਲੋ 1-2 ਮੀਲ ਦੂਰ ਹੋਵੇ ਬੰਦਾ ਤੁਰ ਕੇ ਚੱਲ ਜਾਏ ਹੁਣ ਕਾਰ ਵੀ ਚਲਾਉਣ ਦੇ ਕਾਬਲ ਨਹੀਂ ਰਹੇ ਤੇ ਇਹ ਇਹ ਮੈਂ ਪੁੱਛਣਾ ਚਾਹੁੰਦਾ ਵੀ ਇਹਨਾਂ ਨੇ ਕੋਈ ਸਿਟੀਜ਼ਨ ਲੋਕਾਂ ਲਈ ਉੱਥੇ ਕੋਈ ਅਪਾਰਟਮੈਂਟ ਕੰਪਲੈਕਸ ਬਣਾਇਆ ਹੋਇਆ ਜਾਂ ਅਜੇ ਨਹੀਂ ਜਾਂ ਇਹਨਾਂ ਦੀ ਕੋਈ ਇੱਦਾਂ ਦੀ ਹੈ ਕਿ ਆਪਣੇ ਪੰਜਾਬੀ ਪੰਜਾਬੀ ਹੀ ਉੱਥੇ ਹੋਣ ਉਸ ਕੰਪਲੈਕਸ 'ਚ ਇੱਦਾਂ ਦੀ ਕੋਈ ਇਹਨਾਂ ਦੀ ਅਗਲੀ ਪਲਾਨ ਹੈ ਜਾਂ ਆਲਰੇਡੀ ਇਹਨਾਂ ਕੋਲ ਹੈ ਕਿ ਇਹਦੇ ਬਾਰੇ ਮੈਨੂੰ ਦੱਸਣ ਵੰਡਰਫੁਲ ਸੰਦਰ ਸਾਹਿਬ ਵਟ ਅ ਵੰਡਰਫੁਲ ਕੁਐਸਚਨ ਐਂਡ ਜ਼ਰੂਰ ਮੈਂ ਵੀ ਤੁਹਾਨੂੰ ਨਾ ਇਸ ਚੀਜ਼ ਬਾਰੇ ਸੈਪਰੇਟਲੀ ਫੋਨ ਕਰਾਂਗੀ ਤੁਸੀਂ ਪਹਿਲੇ ਦੱਸਿਆ ਹੁੰਦਾ ਬਟ ਐਨੀਵੇਜ਼ ਹੈਵ ਅ ਗੁੱਡ ਰੈਸਟ ਯੂਰ ਨਾਈਟ ਸਰ ਬਸ਼ਲ ਜੀ ਤੁਸੀਂ ਕੀ ਦੱਸ ਸਕਦੇ ਹੋ ਸਾਡੇ ਗੁਰਦੀਪ ਸਿੰਘ ਸੰਦਰ ਜੀ ਨੂੰ ਜਿਹੜੀ ਅਪਾਰਟਮੈਂਟ ਬਿਲਡਿੰਗ ਦੀ ਗੱਲ ਕਰਦੇ ਆ ਸਿਰਫ ਜਸਟ ਪੰਜਾਬੀ ਕਮਿਊਨਿਟੀ ਵਾਸਤੇ ਉੱਥੇ ਤੁਹਾਨੂੰ ਪਤਾ ਹੀ ਹੈ ਇੱਥੇ ਅਮਰੀਕਾ ਦੇ ਕੁਝ ਲਾਜ਼ ਹੈਗੇ ਆ ਡਿਸਕ੍ਰਿਮੀਨੇਸ਼ਨ ਪਾਲਿਸੀਜ਼ ਦੈਟ ਯੂ ਕੈਨ ਨਾਟ ਰੀਲੀ ਡੂ ਦੈਟ ਹਾਂਜੀ ਪਰ ਫਿਰ ਵੀ ਇੱਥੇ ਕਮਿਊਨਿਟੀ ਸੈਂਟਰ ਜ਼ਰੂਰ ਬਣਾ ਰਹੇ ਹਾਂ ਅਸੀਂ ਬਾਕੀ ਗੁਰਦੁਆਰਿਆਂ ਦੀ ਕੋਈ ਘਾਟ ਨਹੀਂ ਹੈ ਸਾਡੇ 8 ਗੁਰਦੁਆਰੇ ਤਾਂ ਐਕਚੁਅਲੀ ਮਤਲਬ ਐਕਟਿਵ ਚੱਲ ਰਹੇ ਆ 2 ਮੇਰੇ ਖਿਆਲ 'ਚ ਹੋਰ ਆ ਰਹੇ ਹੈ ਇਹ ਭਾਈ ਸਾਹਿਬ ਨੂੰ ਕਹਾਂਗੇ ਕਿ ਮਤਲਬ ਤੁਸੀਂ ਆ ਜਾਓ ਇੱਥੇ
ਤੁਸੀਂ ਮਿਸ ਨਹੀਂ ਕਰੋਗੇ, ਬਹੁਤ ਪੰਜਾਬੀ ਕਮਿਊਨਿਟੀ ਹੋ ਗਈ ਹੈ, ਹਰ ਇੱਕ ਦੂਜੀ ਤੀਜੀ ਕਾਰ ਤੁਹਾਨੂੰ ਗ੍ਰੀਨਵੁੱਡ ਦੇ ਵਿੱਚ ਆਪਣੇ ਪੰਜਾਬੀਆਂ ਦੀ ਨਜ਼ਰ ਆਉਂਦੀ। ਤੁਸੀਂ ਇੱਕ ਮਿੰਟ ਵਾਸਤੇ ਵੀ ਬੋਰ ਨਹੀਂ ਹੋ। ਵਾਹ ਜੀ ਵਾਹ। ਐਂਡ ਆਈ ਐਮ ਸ਼ੋਰ ਅਗਰ ਉਹ ਆਉਂਦੇ ਤੁਸੀਂ ਪਰਸਨਲੀ ਉਹਨਾਂ ਦਾ ਖਿਆਲ ਰੱਖੋਗੇ, ਜਿਸ ਤਰ੍ਹਾਂ ਤੁਸੀਂ ਸਾਨੂੰ ਪਹਿਲੇ ਵੀ ਕਿਹਾ ਕਿ ਤੁਸੀਂ ਇੱਕ ਇੱਕ ਆਪਣੇ ਕਸਟਮਰ ਕਲਾਇੰਟ ਜਿਨ੍ਹਾਂ ਦੇ ਨਾਲ ਵੀ ਤੁਸੀਂ ਇੰਟਰੈਕਟ ਕਰਦੇ ਉਹਨਾਂ ਨੂੰ ਬਿਲਕੁਲ ਫੈਮਿਲੀ ਦੀ ਤੌਰ 'ਤੇ ਟ੍ਰੀਟ ਕਰਦੇ ਹੋ, ਸੋ ਆਈ ਐਮ ਸ਼ੋਰ ਯੂ ਟੇਕ ਕੇਅਰ ਆਫ ਸੰਦਰ ਸਾਹਿਬ ਦਾ ਵੀ ਤੁਸੀਂ ਖਿਆਲ ਰੱਖੋਗੇ। ਇੱਕ ਦੋ ਮਾਈਲ ਤੱਕ ਆ, ਮੈਂ ਤਾਂ ਕਹਾਂਗੀ ਗੁਰਦੁਆਰਿਆਂ ਦੇ ਹੋਰ ਵੀ ਲਾਗੇ ਕੁਛ ਵਧੀਆ ਜੀ ਰਹਿਣ ਸਹਿਣ ਦੀ ਅਕੋਮੋਡੇਸ਼ਨ ਮਿਲ ਸਕਦੀ ਹੈ, ਰਾਈਟ? ਆਈ ਮੀਨ ਜਿਸ ਤਰ੍ਹਾਂ ਦੀ ਡਿਵੈਲਪਮੈਂਟਸ ਉੱਥੇ ਹੋਈਆਂ, ਰਾਈਟ? ਪ੍ਰੂਵ ਕਰਦੇ ਨੇੜੇ ਇੱਥੇ ਅਫੋਰਡੇਬਲ ਪ੍ਰੋਪਰਟੀਜ਼ ਹੈਗੀਆਂ ਜੀ, ਤੇ ਖਾਸ ਕਰਕੇ ਜਿਹੜਾ ਅਸੀਂ ਕਮਿਊਨਿਟੀ ਸੈਂਟਰ ਬਣਾ ਰਹੇ ਹਾਂ ਉਹਦੇ ਨੇੜੇ ਤੇ ਬਹੁਤ ਹੀ ਜ਼ਿਆਦਾ ਅਫੋਰਡੇਬਲ ਪ੍ਰੋਪਰਟੀਜ਼ ਹੈਗੀਆਂ। ਸੋ ਮਤਲਬ ਜਦੋਂ ਵੀ ਮੈਂ ਸਰਦਾਰ ਜੀ ਨੂੰ ਕਹਾਂਗਾ ਕਿ ਹੀ ਇਜ਼ ਵੈਲਕਮ ਟੂ ਮੂਵ ਐਂਡ ਵੀ ਵਿਲ ਹੈਲਪ ਹਿਮ ਜੀ ਐਨੀਵੇ ਜੀ। ਬਸ਼ਲ ਜੀ ਜਾਂਦੇ ਜਾਂਦੇ ਮੈਂ ਵਿਊਜ਼ ਨੂੰ ਇਹ ਕਹਿਣਾ ਚਾਹੁੰਦੀ, ਤੁਹਾਡਾ ਫੋਨ ਨੰਬਰ ਸਕਰੀਨ 'ਤੇ ਲਿਖਿਆ ਹੋਇਆ, ਤੁਹਾਡੇ ਜੋ ਵੱਖ ਵੱਖ ਬਿਜ਼ਨਸਿਸ ਹਨ ਉਹ ਸਕਰੀਨ 'ਤੇ ਲਿਖੇ ਹੋਏ, ਬਿਜ਼ਨਸ ਦਾ ਐਡਰੈਸ ਲਿਖਿਆ ਹੋਇਆ, ਲੋਕ ਜ਼ਰੂਰ ਤੁਹਾਡੇ ਨਾਲ ਡਾਇਰੈਕਟਲੀ ਸੰਪਰਕ ਕਰ ਸਕਦੇ ਹੈ। ਇੱਕ ਮੇਰਾ ਕੁਐਸਚਨ ਰਹਿ ਗਿਆ ਸੀ, ਟਾਈਮ ਸਾਨੂੰ ਇਜਾਜ਼ਤ ਨਹੀਂ ਦਿੰਦਾ, ਜਿੱਥੇ ਇਨਵੈਸਟਮੈਂਟ ਪ੍ਰੋਪਰਟੀ ਦੀ ਗੱਲ ਆਉਂਦੀ ਹੈ, ਤੁਸੀਂ ਕੀ ਐਡਵਾਈਸ ਕਰ ਸਕਦੇ ਹੋ, ਕਮਰਸ਼ੀਅਲ, ਰੈਜ਼ੀਡੈਂਸ਼ੀਅਲ ਜਾਂ ਬੋਥ, ਇੰਡੀਅਨਐਪਲਿਸ ਦੇ ਵਿੱਚ ਕਿਸ ਤਰ੍ਹਾਂ ਦੀ ਓਪਰਚੁਨਿਟੀ ਜ਼ਿਆਦਾ ਵਧੀਆ ਇਸ ਵੇਲੇ? ਦੇਖੋ, ਆਈ ਥਿੰਕ ਡਾਇਵਰਸਿਫਿਕੇਸ਼ਨ ਚਾਹੀਦੀ ਹੈ। Even like whenever we invest, we should diversify. And not only in real estate, I think kush real estate rental ch kar lo, kush commercial ch kar lo, commercial rental ch kar lo, matlab land ch kar lo. I think matlab diversify karke chalna bahut badhiya hai. And Smita ji, main tuhanu dassna chahunda ke beside that, assi naviyan jivein sada jehda main business jithon shuru hoye si, ਜਿਹੜਾ ਟੈਕਸ ਦਾ ਬਿਜ਼ਨਸ ਹੈ, ਉਹਦੇ ਵਿੱਚ ਅਸੀਂ ਨਵੀਆਂ ਟਰੈਕਿੰਗ ਕੰਪਨੀਜ਼ ਨੂੰ ਜਾਂ ਨਵੇਂ ਕੋਈ ਵੀ ਬਿਜ਼ਨਸ ਕਾਰਪੋਰੇਸ਼ਨ ਸੈਟਅਪ ਕਰਨੀ ਹੈ, LLC ਸੈਟਅਪ ਕਰਨੀ ਹੈ, ਉਹ ਸਾਰਾ ਵੀ ਕਰਦੇ ਹਾਂ। ਅਤੇ ਮਤਲਬ ਕਿਸੇ ਨੂੰ ਕਿਸੇ ਤਰੀਕੇ ਦੀ ਵੀ ਹੈਲਪ ਦੀ ਜ਼ਰੂਰਤ ਹੋਵੇ, ਇਹ ਜ਼ਰੂਰੀ ਨਹੀਂ ਹੈ, ਪੈਸਾ ਸਾਡੇ ਵਾਸਤੇ ਇੰਨਾ ਇੰਪੋਰਟੈਂਟ ਨਹੀਂ ਹੈ, ਲੇਕਿਨ ਕਲਾਇੰਟ ਸਾਡੇ ਵਾਸਤੇ ਜ਼ਿਆਦਾ ਇੰਪੋਰਟੈਂਟ ਹੈ। ਜਦੋਂ ਵੀ ਕੋਈ ਆਵੇ ਜਾਂ ਕਿਸੇ ਨੂੰ ਵੀ ਕਿਸੇ ਤਰੀਕੇ ਦੀ ਵੀ ਸਲਾਹ ਦੀ ਜ਼ਰੂਰਤ ਹੋਵੇ, ਕਾਲ ਜ਼ਰੂਰ ਕਰੇ। ਮਤਲਬ ਅਸੀਂ ਹਰ ਵੇਲੇ ਤਿਆਰ ਹਾਂ। ਐਕਚੁਲੀ ਮਤਲਬ ਆਈ ਐਮ ਰੀਅਲੀ ਹੈਪੀ ਗਲੈਡ, ਮਤਲਬ ਸਾਡੇ ਕੋਈ ਵੀ ਪੰਜਾਬੀ ਭਰਾ ਜਾਂ ਮਤਲਬ ਇੰਡੀਅਨ ਭਰਾ ਇੱਥੇ ਆਉਂਦੇ ਆ, ਕਿਸੇ ਤਰੀਕੇ ਦੀ ਹੈਲਪ ਦੀ ਜ਼ਰੂਰਤ ਹੈ। ਵੰਸ ਅਗੈਨ ਵਿਊਅਰਸ, ਮੈਂ ਇਹੀ ਕਹਿਣਾ ਚਾਹੁੰਦੀ, ਤੁਸੀਂ ਖੁਦ ਆਪਣੇ ਖੁਦ ਸੁਣ ਲਿਆ, ਬਸ਼ਲ ਜੀ ਨੇ ਕਿਹਾ ਕਿ ਵਨ ਸਟੋਪ ਸ਼ਾਪ ਹਨ, ਤੁਸੀਂ ਇਸ ਪਾਸੇ ਆਪਣੀ ਇਨਵੈਸਟਮੈਂਟ ਪਾਉਣੀ ਹੈ, ਤੁਹਾਨੂੰ ਟੈਕਸ ਸਾਈਡ 'ਤੇ ਕੋਈ ਹੈਲਪ ਚਾਹੀਦੀ ਹੈ, ਉਹ ਸਾਰੀ ਚੀਜ਼ਾਂ ਤੁਸੀਂ ਬਿਜ਼ਨਸ ਨੂੰ ਰਜਿਸਟਰ ਕਰਾਉਣਾ ਹੈ, ਭਾਵੇਂ ਟਰੈਕਿੰਗ ਦਾ ਹੋਏ ਜਾਂ ਤੁਹਾਡਾ ਰੀਅਲ ਇਸਟੇਟ ਦਾ ਨਵਾਂ ਕੰਮ ਤੁਸੀਂ ਸ਼ੁਰੂ ਕਰਨਾ ਚਾਹੁੰਦੇ ਹੋ, ਤੁਸੀਂ ਇਹਨਾਂ ਦੇ ਨਾਲ ਸੰਪਰਕ ਡਾਇਰੈਕਟਲੀ ਜ਼ਰੂਰ ਕਰ ਸਕਦੇ ਹੋ। ਅਤੇ ਇਹ ਓਪਰਚੁਨਿਟੀ ਇਸ ਵੇਲੇ ਵਧੀਆ ਡਿਵੈਲਪ ਹੋ ਰਹੀ ਹੈ, ਰਾਈਟ? ਕੋਵਿਡ ਕਰਕੇ ਲੋਕ ਮੇ ਬੀ ਮਾਰਕੀਟ ਦੇ ਵਿੱਚ ਕੁਛ ਨਵੀਂ ਚੀਜ਼ਾਂ ਓਪਨ ਹੋ ਰਹੀਆਂ ਜੋ ਸ਼ਾਇਦ ਪਹਿਲੇ ਨਹੀਂ ਸੀਗੀਆਂ। ਸੋ ਵੰਸ ਅਗੈਨ ਬੈਨ ਸਿੰਘ ਬਸ਼ਲ ਜੀ ਇੰਡੀਅਨਐਪਲਿਸ ਤੋਂ ਸਾਡੇ ਨਾਲ ਜੁੜੇ ਹਨ, ਕਮਿਊਨਿਟੀ ਮੈਂਬਰ ਐਂਡ ਬਿਜ਼ਨਸਮੈਨ, ਐਂਟਰਪ੍ਰਨੋਰ, ਐਂਡ ਕਮਿਊਨਿਟੀ ਦੀ ਸੇਵਾ ਵੀ ਕਰ ਰਹੇ, ਕਮਿਊਨਿਟੀ ਨੂੰ ਅਪਲਿਫਟ ਵੀ ਕਰ ਰਹੇ ਆਪਣੇ ਬਿਜ਼ਨਸ ਦੇ ਨਾਲ। ਥੈਂਕ ਯੂ ਸੋ ਮਚ ਫੋਰ ਜੁਆਇਨਿੰਗ ਅਸ ਟੁਨਾਈਟ। ਜ਼ਰੂਰ ਵਾਪਸ ਆ ਕੇ ਤੁਸੀਂ ਸਾਨੂੰ ਅਪਡੇਟਸ ਪ੍ਰੋਵਾਈਡ ਕਰੋ ਇੰਡੀਅਨਐਪਲਿਸ ਦੇ ਸੀਨੀਅਰ ਸਿਟੀਜ਼ਨ ਸੁਸਾਇਟੀ ਨੂੰ ਲੈ ਕੇ ਤੇ ਹੋਰ ਬਿਜ਼ਨਸ ਅਪਡੇਟਸ। ਬਟ ਇਟ ਵਾਸ ਗੁੱਡ ਟੂ ਹੈਵ ਯੂ ਟੁਨਾਈਟ, ਹੈਵ ਅ ਗੁੱਡ ਰੈਸਟ ਆਫ ਈਵਨਿੰਗ, ਸਤਿ ਸ਼੍ਰੀ ਅਕਾਲ ਜੀ। ਐਂਡ ਮੈਂ ਵਿਊਰਸ ਦੱਸ ਚਾਹੁੰਦੀ ਹਾਂ, ਇਸ ਪ੍ਰੋਗਰਾਮ ਨੂੰ ਲੈ ਕੇ ਸਾਡੇ ਲਈ ਕੋਈ ਕੁਐਸਚਨਸ, ਕਮੈਂਟਸ, ਕੰਸਰਨਸ, ਤੁਸੀਂ ਬਸ਼ਲ ਸਾਹਿਬ ਨੂੰ ਕੁਛ ਪੁੱਛਣਾ ਚਾਹੁੰਦੇ ਹੋ, ਸਾਨੂੰ ਕੁਛ ਪੁੱਛਣਾ ਚਾਹੁੰਦੇ, ਤੁਸੀਂ ਸਾਡੇ ਨਾਲ ਕਨੈਕਟ ਕਰ ਸਕਦੇ ਹੋ, info@justbroadcasting.com, ashmita@justbroadcasting.com। ਇਸੇ ਤਰ੍ਹਾਂ ਤੁਹਾਡੇ ਨਾਲ ਕੱਲ੍ਹ ਫਿਰ ਮਿਲਾਂਗੇ। ਪ੍ਰੋਗਰਾਮ ਦਾ ਨਾਮ ਹੈ ਅੱਜ ਦਾ ਮੁੱਦਾ, ਚੈਨਲ ਦਾ ਨਾਮ ਹੈ ਜਸ ਪੰਜਾਬੀ, ਅਤੇ ਮੈਂ ਆਸ਼ਮਿਤਾ ਇਜਾਜ਼ਤ ਮੰਗਦੀ ਹਾਂ। ਸਤਿ ਸ਼੍ਰੀ ਅਕਾਲ।